السلام علیکم ورحمۃ اللہ وبرکاتہ. اللہ اکبر اللہ اکبر. اشہد ان لا الہ الا اللہ اشہد ان لا الہ الا اللہ اشهد ان لا اله الا الله اشهد ان محمدا رسول الله اشهد ان محمدا رسول الله صل على محمد وعلى اله. اشهد ان محمد رسول اللہ صلی اللہ علیہ وسلم. لا حول ولا قوة الا بالله. لا حول ولا قوة الا بالله. هيا على الفناء. لا حول ولا قوة الا بالله. ما شاء الله الرحمن المفلحين. لا حول ولا قوة الا بالله. ما شاء الله الرحمن الرحيم. الله اكبر الله اكبر الله اكبر الله اكبر. لا لا اله الا الله نشهد ان لا اله الا الله وحده لا شريك له محمد رسول الله. رضيت بالله ربا وبالاسلام دينا وبمحمد صلى الله عليه وسلم. اللهم صل على محمد وعلى ال محمد كما صليت على ال ابراهيم كما باركت على ابراهيم وعلى ال رب هذه الدعوة التامة والصلاة القائمة آت محمد الوسيلة والفضيلة والبدر. إن الحمد لله نحمده ونستعينه ونستغفره ونعوذ بالله من شرور أنفسنا وسيئات أعمالنا. من يهده الله فلا مضل له ومن يضلل فلا هادي له. وأشهد أن لا إله إلا الله وحده لا شريك له
واشهد ان محمدا عبده ورسوله اللهم صل على محمد النبي الامي وازواجه امهات المؤمنين وذريته واهل بيته كما صليت على آل ابراهيم انك حميد مجيد اما بعد فاعوذ بالله من الشيطان الرجيم بسم الله الرحمن الرحيم لقد جاءكم رسول من انفسكم عزيز عليه ما عنتم حريص عليكم بالمؤمنين رؤوف رحيم فإن تولوا فقل حسبي الله لا إله إلا هو عليه توكلت وهو رب العرش العظيم سامعین کرام اے خطبے تو تھوڑی دیر پہلا مسجد قاری عبد المنان صاحب نے مجھے اطلاع دیتی میرے ہی محبہ بحران چ رہیں دے ایک تے لفظ بڑا غیر سمجھو صحیح ہو گیا غلط بولنا بحرین بحرین کوئی شہر نہیں نہ کوئی نام ہے بحران ہے مارا دل بحران ہے جل تک یان بحران اتھے اپنا بچہ ہے بیچارہ جمعے تو پہلے آیا مگر میں اندر ذرا آرام کر رہا مل نہیں سکیا لاہور سے پھر کہہ گیا قاری صاحب نے میری والدہ مرحومہ ہو گئی ہے اس تو اس اطلاع دے مطابق پہلا تو میں اپنے آپ نو میں اور تانو یہ کہنا کہ جس طرح تعلیق سبھی مشکا شریف بڑی اعلیٰ شریعت لکھی ہے فوت ہو گیا مولانا محمد اسکان علی رحمۃ اللہ علیہ جامعہ اشرفیہ لاہور تو وہ اندر وہ امام دین العابدین رحمۃ اللہ علیہ دن اشعار لکھے اور جہد اندر یہ گل سمجھائی تخر بما اب کا و تام رفانی جہی ہمیشہ رہن والی دنیا نو تو ویران کری جانا اجاڑ جانا میں بھی تھی سارے جڑی سنوارنی سی تخر رے بما اب کا وہ ہمیشہ رہن والی نو اجاڑ رہا ہے تام رفانی جنوں آباد کرن تے لگا ہے تو فانی ہے تو چلے جانا اے محل کھڑے رہ جانے چار روز تو سڑک تے سیر کر لے بگی وچ تے ویلے کھڑی رہنی کار کھڑی رہ جانی تو نہیں ہونا تو امام فرماؤ دے تخر رے بما اب کا و تام رفانی رہن والی جڑی ہمیشہ اگلی دنیا انہوں ویران کر رہا اور جڑی اجڑ جان والی نا یہ تو آباد کر رہا فما اب کا محفوظ بلا زا کا عامر نہ وہی آباد ہوئی تو نہ ہی تیرے کو رہ گئی دوویں ویران کر کے تو اجاڑ کر کے دنیا تو چلا خسران کاٹا ہی کاٹا کسی کام چیز کاٹے کا لفظ سنی دا نے یار بڑی کبر کاروبار کاٹا پی گیا اتنا ڈر دیا اللہ آتا وہ جدا اصل دال کبل خسران اصل کاٹا جڑا جا مڑ کے کوئی علاج ہی نہیں وہ تو کری جانا بلا زا کا محفوظ بلا زا کا عامر تو کہتے کہ جی بیان کوئی سنوارنا ہی تو اس دنیا نے سنوار پنجابی زبان سے بڑا پیارا جملہ ہے اسی اپنی زبان سے بھولتے جانے امب وڈ کے اکاں واڑ دینا ہے پچھو تائیں گا وقت وہانے امب کنا قیمتی بوٹا تو اک جڑا ایک فضول جا پودا جڑا اللہ تعالیٰ نے جنگل چاڑیا جنہوں گدا بھی نہیں کھانا کہ کوئی آدمی نہ لے کٹھے تو اپنے امبان کے قیمتی باغ نو وڈ کے اکاں واڑ دینا پھر اک بچاؤنے اک وڈ کے امباں نو وار دینا ہے پچھو تائے گا وقت ہانے جدو وقت گزر گیا اللہ دی عدالت پیش ہے ادو سمجھے گا کہ بے وقوفی کر کے آیا جہی شاید نہیں سی آباد کرنے والی انہوں آباد کرتا رہا اور جہی کرن والی سی انہوں نہ کیتا اس تو اسے شرح دوسرے اشعار میں لکھا لکھا والا نعم ما کالا من کالا جس بھی بندے نے شعر کہا مولانا جلیس رکھ لے کمال ہی کر دی وین ظفر یزا کا فلا تقصر فإن الدهر عاد تو جے موقع ہے ہی نہ جے ٹائم ملیا ہے تے کوشش کر لا سستی نہ کر کیونکہ کوئی پتہ نہیں زمانہ کدوں دھوکھا دے جائے وقت ساتھ چھڑ جائے قبر نو چلا جائے تو اس مرحومہ لئی دعا اور بھی جڑے بزرگ آدم علیہ السلام تو چلے گئے ہمیشہ تمہیں میں تلقین کرنا کہ اللہ دے رسول علیہ السلام فرمایا صرف تسی اللہ مغفر للمومنین والمومنات والمسلمین والمسلمات ایک باری کہہ دیو نا کہ اللہ جنہیں ایماندار مرد عورتیں ہوئے جنہیں اسلام والے ہوئے قیامت تک انہوں نے بخش دے اللہ اتنا خوش ہوتا کہ انہوں سارے کی گنتی کے برابر تھوڑے اعمال نامے نیکیاں لکھ دینا یہ نہیں فکر ہے انہوں اللہ کے بندے اس تو اللہ تعالیٰ جڑے مرحوم ہو چکے انہوں نے رحمت فرمایا جنت جگہ دے اور سانوں بھی عقل دے اسی اس
ਫਾਨੀ ਦੁਨੀਆ ਦੇ ਪਿੱਛੇ ਆਪਣੀ ਆਕਬਤ ਵੀਰਾਨ ਨਾ ਕਰੀਏ। ਮਨ ਹੱਬਾ ਦੁਨੀਆ ਅਦਰ ਆਖਰਤ, ਦੁਨੀਆ ਜਦੋਂ ਹਲਾਲ ਹਰਾਮ ਨਾਲ ਦੁਨੀਆ ਇਕੱਠੀ ਕਰ ਲੈਣੀ ਹੈ, ਮਨ ਹੱਬਾ ਦੁਨੀਆ ਅਦਰ ਰਾ ਬਿਆਖਰਤ, ਫਿਰ ਅਗਲੀ ਦਾ ਨੁਕਸਾਨ ਹੋ ਜਾਂਦਾ। ਮਨ ਅੱਬਾ ਆਖਰਤ ਤੋਂ ਅਦਰ ਰਾ ਬੇ ਦੁਨੀਆ, ਜਿਹੜਾ ਇਹ ਆਉਂਦਾ ਵੀ ਨਹੀਂ ਹਲਾਲ ਕਮਾਉਣਾ, ਫਿਰ ਜ਼ਰਾ ਘਾਟਾ 'ਤੇ ਆਉਂਦਾ, ਉਹ ਨਹੀਂ ਉਹਨਾਂ ਇਕੱਠਾ ਕਰ ਸਕਦਾ ਜਿਹਨੇ ਬੇਈਮਾਨ ਇਕੱਠਾ ਕਰ ਲਈਏ, ਮਗਰ ਉਹਦਾ ਥੋੜ੍ਹਾ ਵੀ ਇੰਝ ਸਮਝੋ ਵੀ ਜਿਵੇਂ ਇੱਕ ਲੁਕਮਾ ਹਲਵਾਈ ਆਲਾ, ਅਤੇ ਪਖਾਨੇ ਦਾ ਢੇਰ ਹੋਵੇ ਤਾਂ ਕੋਈ ਸ਼ਾਇ ਨਹੀਂ। ਇਹ ਸਭ ਮੁਰਦਾਰ ਹੈ ਪਖਾਨਾ, ਹਰਾਮ ਜਿਹੜਾ ਪਖਾਨਾ, ਔਰ ਜਿਹੜਾ ਹਲਾਲ ਹੈ ਨਾ ਇਹ ਹਲਵਾ, ਇਹ ਥੋੜ੍ਹਾ ਵੀ ਲਫ਼ਜ਼ ਹੈ। ਇਸ ਤੋਂ ਹਦੀਸੇ ਪਾਕ ਦੁਆ ਸਿਖਾਈ ਗਈ। ਬੰਦੇ ਨੇ ਸ਼ਿਕਾਇਤ ਕੀਤੀ ਵੀ ਮੇਰੇ 'ਤੇ ਬਹੁਤ ਕਰਜ਼ਾ, ਆਪਨੇ ਫਰਮਾਇਆ ਉਹ ਤਾਂ ਪਹਾੜ ਜਿੰਨਾ ਵੀ ਹੋਇਆ ਨਾ ਤਾਂ ਲੈ ਜਾਊਗਾ, ਤੂੰ ਇਹ ਅੱਲਾ ਅੱਗੇ ਦੁਆ ਕਰਿਆ ਕਰ, ਅੱਲਾ ਮਖਫੇਨੀ ਬਹਲਾਲ ਕਨ ਹਰਾਮ ਕਾ ਵਾਗਲਨੀ ਫਜ਼ਲ ਕ ਮਨਸਾ, ਐ ਅੱਲਾ ਹਲਾਲ ਹੀ ਮੈਨੂੰ ਇੰਨਾ ਦੇ ਵੀ ਮੈਨੂੰ ਹਰਾਮ ਦੀ ਲੋੜ ਨਾ ਰਵੇ, ਅਤੇ ਆਪਣੇ ਫਜ਼ਲ ਨਾਲ ਮੈਨੂੰ ਇੰਨਾ ਗਨੀ ਕਰ ਦੇ ਮੈਨੂੰ ਕਿਸੇ ਬੰਦੇ ਅੱਗੇ ਹੱਥ ਫੈਲਾਉਣਾ ਨਾ ਪਵੇ। ਇਮਾਮ ਅਹਿਮਦ ਬਿਨ ਹੰਬਲ ਰਹਿਮਤੁਲ੍ਲਾਹ ਦਾ ਪੜਿਆ, ਦੁਆ ਕਰਦੇ ਸਜਦੇ ਕਰਦੇ ਕਰਿਆ ਕਰੋ, ਹਰ ਬੰਦਾ ਇਹਦਾ ਹਾਲਤ ਮੰਨਦਾ। ਅੱਲਾ ਅਮਾ ਕਮਾ ਸੁਣ ਤਾ ਵਜੀ ਨੂੰ ਸਜੂਦ ਲਗਾ ਰੱਖਾ, ਸੁਣ ਵਜੀ ਅਮਸਲ ਤਿਆਰ, ਅੱਲਾ ਜਿਸ ਤਰ੍ਹਾਂ ਤੂੰ ਮੈਨੂੰ ਮੁਸਲਮਾਨ ਹੁੰਦਾ ਹਾਂ ਕਿਸੇ ਬੰਦੇ ਦੇ ਸਾਹਮਣੇ ਸਜਦਾ ਕਰਨ ਤੋਂ ਬਚਾਇਆ ਨਾ, ਇਸੇ ਤਰ੍ਹਾਂ ਮੈਨੂੰ ਆਪਣੀ ਮਖਲੂਕ ਦੇ ਅੱਗੇ ਸਵਾਲ ਕਰਨ ਤੋਂ ਬਚਾ, ਮੈਂ ਬੰਦਿਆਂ ਕੋ ਨਾ ਮੰਗਾਂ, ਹੁਣ ਇੱਕ ਆਨਾ ਦਿਨਾਂ ਤਾਂ ਇਹਸਾਨ ਜਿਤਾਉਂਦੇ ਰਹਿਣਾ, ਤੂੰ ਰੱਬ ਆ, ਤੂੰ ਨਹੀਂ ਮੁੜ ਕੇ ਆਖਣਾ ਵੀ ਤੈਨੂੰ ਆਹ ਕੁਝ ਦਿੱਤਾ। ਇਸ ਤੋਂ ਇਸ ਦੁਨੀਆ ਦੇ ਬਾਰੇ ਜਦੋਂ ਸੁਣੋ ਵੀ ਕੋਈ ਚਲਾ ਗਿਆ, ਉਸ ਵੇਲੇ ਇਹ ਸਮਝੋ ਕਿ ਉਦੋਂ ਬਾਅਦ ਸ਼ਾਇਦ ਮੇਰਾ ਹੀ ਨੰਬਰ ਹੋਵੇ, ਕੁਛ ਤਿਆਰੀ ਕਰੇ, ਫਿਕਰ ਕਰੇ। ਔਰ ਦੂਸਰੀ ਬਾਤ ਇਹ ਵੀ ਮੈਂ ਤੁਹਾਡੇ ਸਾਹਮਣੇ ਪਿਛਲੀ ਨਿਸ਼ਸਤ ਕਿਤਾਬ ਦਾ ਵੀ ਜ਼ਿਕਰ ਕੀਤਾ, ਉਹ ਬੱਚਿਆਂ ਦੀ ਖਾਸ ਸੀ ਕਈਆਂ ਦੀ, ਵੈਸੇ ਉਹਦੇ ਫੋਟੋ ਸਟੇਟ ਕਰੇ ਵੇਖਣਾ, ਮੈਂ ਲੈ ਆਇਆ ਅਤਾਬੀਰੁਲ ਕੁਰਾਨੀ ਫਾਜ਼ਲ ਸਾਲੇ, ਇਹ ਉਸਤਾਦ ਸੀ ਕੁਲੀਅਤੁਲ ਆਜ਼ਾਦ ਬਗਦਾਦ, ਅੱਜ ਕੱਲ੍ਹ ਸ਼ਾਰਦਾ ਤਾਗ ਹੈ, ਉਸ ਕਿਤਾਬ ਦਾ ਜ਼ਿਕਰ ਕੀਤਾ ਵੀ ਉਹਦੇ ਅੰਦਰ ਕੁਰਾਨ ਪਾਕ ਦਾ ਜਿਹੜਾ ਨਾ ਲਫਜ਼ਾਂ ਦਾ ਹੀ ਬਿਆਨ, ਇਹਦੇ 'ਤੇ ਉਹਨੇ ਆਖਿਆ ਵੀ ਜਿਹੜਾ ਕੁਰਾਨ ਆਉਂਦਾ ਵੀ ਜਨਰਲ ਇਨਸਾਨ ਇਕੱਠੇ ਹੋ ਜਾਵੇ, ਤੁਸੀਂ ਇਹਦੇ ਵਰਗਾ ਬਣਾ ਨਹੀਂ ਸਕਦੇ। ਜਗ੍ਹਾ ਜਗ੍ਹਾ 'ਤੇ ਸਮਝਾਇਆ ਵੀ ਇੱਥੇ ਇੱਕ ਲਫਜ਼ ਕੁਰਾਨ 'ਚ ਪਹਿਲਾਂ ਆਉਂਦਾ, ਬਾਅਦ 'ਚੋਂ ਬਾਅਦ 'ਚ ਆ ਜਾਂਦਾ, ਦੂਸਰੀ ਜਗ੍ਹਾ ਉਹ ਪਹਿਲਾਂ ਕਰਤਾ, ਇਹਨੂੰ ਪਿੱਛੇ ਕਰਤਾ, ਕਿਤੇ ਵਾਹ ਆਖਿਆ ਕਿਤੇ ਫੇ ਆਖਿਆ, ਕੀ ਇਹਨਾਂ 'ਚ ਗੱਲਾਂ, ਉਹ ਸਾਰਾ ਖੈਰ ਬਹੁਤ ਇਲਮ ਦੀ ਗੱਲ। ਇੱਕ ਗੱਲ ਹੀ ਉਹਨੇ ਜਿਹੜੀ ਉਹ ਤੁਹਾਡੇ ਸਾਹਮਣੇ ਬਿਆਨ ਕਰਾਂ ਕਿ ਕਿਸ ਤਰ੍ਹਾਂ ਅੱਲਾਹ ਤਾਲਾ ਤੋਂ ਇਲਾਵਾ ਕੋਈ ਬੰਦਾ ਸੋਚ ਸਕਦਾ। ਸੂਰਾ ਰਹਿਮਾਨ ਬਿਆਨ ਕੀਤੀ, ਉਹਦੇ 'ਚ ਅੱਲਾਹ ਤਾਲਾ ਨੇ ਜੰਨਤੀਆਂ ਨੂੰ ਜੋ ਕੋਈ ਮਿਲਣੇ ਨਾ ਉਹ ਬਾਗਾਂ ਦਾ ਬਿਆਨ ਕੀਤਾ। ਵਲੇ ਮਨ ਖਾਫਾ ਮਕਾਮ ਰੱਬੇ ਜੰਨਤਾਂ, ਜਿਹੜੇ ਰੱਬ ਤੋਂ ਡਰਦੇ ਨਾ ਹਰ ਵੇਲੇ ਫਿਕਰ ਆ ਉਹਨਾਂ ਨੂੰ, ਵੇਖਦੇ ਰੱਬ ਦੇ ਸਾਹਮਣੇ ਖੜ੍ਹੇ ਹੋ ਜਾਣਾ, ਅਦਾਲਤ ਰੱਬ ਦੀ ਹੋਣੀ, ਅਸੀਂ ਉਸੇ ਕੁਟਹਿਰੇ 'ਚ ਖੜ੍ਹੇ ਹੋ ਜਾਣੇ, ਉਹਨਾਂ ਲਈ ਅੱਲਾਹ ਨੇ ਦੋ ਕਿਸਮ ਦੇ ਬਾਗ ਬਣਾਏ। ਇਹ ਬਿਆਨ ਕਰਕੇ ਫਿਰ ਅੱਗੇ ਆਉਂਦਾ ਵਾ ਮੈਂ ਦੂ ਨਹਿਮਾ ਜੰਨਤਾਂ, ਇਹਨਾਂ ਤੋਂ ਘੱਟ ਦਰਜੇ ਦੇ ਦੋ ਬਾਗ ਹੈ, ਇਹ ਆਲਾ ਦਰਜੇ ਦੇ ਲੋਕਾਂ ਦੇ ਅਸਾਬ ਕੁਨਾਵਰ ਹੁੰਦੇ, ਜਿਹੜੇ ਅਸਾਬ ਉਲ ਜ਼ਮੀਨ ਹੈ। ਤਿੰਨ ਤਬਕੇ 'ਚ ਕੁਰਾਨ ਨੇ ਦੱਸਿਆ ਵੀ ਉਸੇ ਤਿੰਨ ਗਰੋਹ ਬਣ ਜਾਣੇ, ਛਾਂਟੀ ਹੋ ਜਾਣੀ ਹੈ, ਇੱਕ ਪਾਸੇ ਅਸਾਬ ਕੂਨ ਹੋਣੇ ਆ ਜਿਹੜੇ ਨੇਕੀਆਂ 'ਚ ਬਹੁਤ ਅੱਗੇ ਨਿਕਲਦੇ, ਉਹਨਾਂ ਲਈ ਉਹ ਬਾਗ ਆ ਜਿਹਨਾਂ ਦਾ ਪਹਿਲੀਆਂ 16 ਆਇਤਾਂ 'ਚ ਬਿਆਨ ਹੋਇਆ। ਵਲੇ ਮਨ ਖਾਫ ਮਕਾਮ ਰੱਬੇ ਜੰਨਤਾਂ ਨੂੰ ਕਿਹਾ ਕਿ ਅਗਲਾ ਆਦਮਾ ਜਾਂਦਾ ਬਾਬਾ ਜੀ ਰਾਏ ਰੱਬੇ ਕਮਾਤ ਕਦੇ, 16 ਬਣ। ਅੱਗੇ ਜਿਹੜੇ ਅਸਾਬ ਉਲ ਜ਼ਮੀਨ ਆ ਕਿ ਸੱਜੇ ਹੱਥਾਂ ਮਾਰਨਾ ਵਾ ਮਿਲਣਾ, ਪਾਸ ਉਹ ਵੀ ਹੋ ਗਿਆ, ਜਹਨਮ ਤੋਂ ਬਚ ਗਿਆ, ਮਗਰ ਉਹਨਾਂ ਦਾ ਦਰਜਾ ਕੱਟਿਆ, ਫਿਰ ਉਹਨਾਂ ਦਾ ਬਿਆਨ ਹੋਇਆ ਵਾ ਮੈਨੂੰ ਦੂ ਨਹਿਮਾ ਜੰਨਤਾਂ, ਇਹ ਆਲਾ ਦਰਜੇ ਦੇ ਬਾਗਾਂ ਤੋਂ ਫਿਰ ਨਿਚਲੇ ਦਰਜੇ ਦੇ ਦੋ ਬਾਗ ਆ, ਉਹਨਾਂ ਦਾ ਬਿਆਨ ਕੀਤਾ। ਔਰ ਇਹਨਾਂ ਤੋਂ ਪਹਿਲਾਂ ਜਿਹੜੇ ਮੁਜਰਮ ਲੋਕ ਆ ਜਿਹੜੇ ਅਸਾਬ ਉਹ ਸ਼ਿਮਾਰ ਹੈ, ਖੱਬਿਆਂ 'ਚ ਉਹਨਾਂ ਦੇ ਅਮਾਲ ਨਾਮੇ ਆਉਣੇ ਬਦਨਸੀਬਾਂ ਦੇ, ਔਰ ਕੁਰਾਨ ਪਾਕ ਆਉਂਦਾ ਸ਼ਰਮ ਦੇ ਅਮਾਰਿਆਂ ਨੇ ਆਪਣਾ ਫਿਰ ਰਿਜ਼ਲਟ ਤੇਰਾ ਸੀ ਨਾ ਕਿ ਨਤੀਜਾ ਲੋਕਾਂ ਨਾਲ ਪਤਾ, ਇੱਥੇ ਪਿੱਛੇ 'ਚ ਪਾਉਂਦੇ ਫਿਰਨਾ, ਸ਼ਰਮਿੰਦੇ ਹੋਣੇ ਵੀ ਹਾਰ ਗਏ ਸੀ, ਹੈ ਉਹਨਾਂ ਦਾ ਬਿਆਨ ਕੀਤਾ। ਕਮਾਲ ਇਹ ਆ ਵੀ ਨੇਕਾਂ ਦਾ ਬਿਆਨ ਜਿਹੜਾ ਨਾ ਦੋਵਾਂ ਕਿਸਮ ਦੀ ਜਨਤਾ ਦਾ, ਉਹਦੇ 'ਚ 8 ਆਇਤਾਂ ਆਉਂਦੀਆਂ ਵਿੱਚੋਂ, ਇਹਨੂੰ ਕੱਢੀ ਜਾ ਬਾਬਾ ਜੀ ਆਲਾ ਰੱਬ ਕਮਾਤ ਕਰ 8, ਵਲੇ ਮਨ ਖਾਫ ਮਕਾਮ ਰੱਬੇ ਜੰਨਤਾਂ, 8 ਬਣੀਆਂ ਦਾ ਨਾਲੇ ਬਾਬਾ ਜੀ ਆਲਾ 16 ਬਣ, 8 ਅਗਲੇ ਵੀ 8 ਹੈ, ਜਿਹੜਾ ਫਿਰ ਛੋਟੇ ਦਰਜੇ ਦੇ ਉਹ ਵੀ 8 ਹੀ ਆ, ਔਰ 8 ਵਿੱਚ ਬਾਬਾ ਜੀ ਆਲਾ। ਮਗਰ ਜਿਹੜੇ ਜਹੰਮੀ ਲੋਕ ਨੇ ਜਿਹਨਾਂ ਨੇ ਆਖਿਆ ਸਨਾ ਫਰੋ ਵੱਲ ਕਮਾਈ ਹੋ ਸਕਲਾ, ਤੁਸੀਂ ਕਰੋ ਜੋ ਕਰਦੇ ਜੇ, ਅਨ ਕਰੀਬ ਮੈਂ ਫਾਰਗ ਹੋਣ ਵਾਲਾ ਤੁਹਾਡੇ ਲਈ। ਬੜੀ ਡਰਾਵੇ ਦੀ ਗੱਲ ਆ ਕਿ ਮੈਂ ਕੰਮ ਸਾਰੇ ਛੱਡ ਕੇ ਅਦਾਲਤ 'ਤੇ ਬਹਿਣ ਵਾਲਾ, ਤੁਹਾਡੀ ਖਬਰ ਲੈਣ ਵਾਲਾ, ਅੱਗੇ ਫਿਰ ਅਜ਼ਾਬ ਦਾ ਬਿਆਨ। ਇਹ 7 ਹੈ ਨਾਲ 7 ਹੈ ਤਾਂ 7 ਹੀ ਫਿਰ ਉਹ ਸਾਬੇ ਤੋਂ ਲਿਖਦੇ ਆ ਸਾਲੇ ਫਾਜ਼ਲ ਸਾਲੇ
ਅੱਲਾਹ ਤਾਲਾ ਨੇ ਕਿਸ ਤਰ੍ਹਾਂ ਖਿਆਲ ਰੱਖਿਆ ਇਹਦਾ, ਵੀ ਅੱਠ ਜੰਨਤ ਦੇ ਦਰਵਾਜ਼ੇ, ਜੰਨਤ ਦੇ ਅੱਠ ਦਰਵਾਜ਼ੇ, ਇਸ ਤੋਂ ਅੱਠ ਅੱਠ ਆਇਤਾਂ ਆਈਆਂ ਦੋਵਾਂ ਦੀ, ਅਸਾਬ ਜ਼ਮੀਨ ਲਈ ਵੀ ਅਸਾਬ, ਜਹਨਮ ਦੇ ਸੱਤ ਆ ਉਹਨਾਂ ਦੀ ਸੱਤ ਹੀ ਹੈ, ਦੋਸਤੀਆਂ ਦੇ ਸੱਤ, ਇਤਨਾ ਹੈ ਵੀ ਜ਼ਰਾ ਵੀ ਨਹੀਂ ਕਮੀ ਹੋਈ। ਇਹ ਸਿਰਫ ਇੱਕ ਨਮੂਨਾ ਤੁਹਾਡੇ ਸਾਹਮਣੇ ਬੈ, ਵਰਨਾ ਅਸੀਂ ਪੜ੍ਹਦੇ ਰਹੀਏ ਸੂਰਜ ਕਦੀ ਧਿਆਨ ਨਹੀਂ ਗਿਆ। ਉਹਨੇ ਆਖਿਆ ਅੱਲਾਹ ਦੇ ਬੰਦੇ ਦੇਖ ਲਓ, ਦੋਸਤੀਆਂ ਦਾ ਬਿਆਨ ਹੈ ਅਤੇ ਚੂੰਕਿ ਜਹਨਮ ਦੇ ਸੱਤ ਦਰਵਾਜ਼ੇ, ਸੱਤ ਹੀ ਆ ਉਹ ਇਹ ਤਾਂ, ਔਰ ਜੰਨਤ ਦੇ ਅੱਠ ਅੱਠ ਦਰਵਾਜ਼ੇ ਆ, ਇਸ ਤੋਂ ਅੱਠ ਅੱਠ ਹੈ। ਇਹ ਇੱਕ ਕਿਸਮ ਦੇ ਇੱਕ ਮਿਸਾਲ ਦਿੱਤੀ, ਵਰਨਾ ਉਸ ਬੰਦੇ ਖੁਦਾ ਦੇ ਨੇ ਰੱਬ ਦੀ ਬੇਸ਼ੁਮਾਰ ਰਹਿਮਤ ਔਰ ਅਖੀਰ ਕਰ ਲਈ ਕਿ ਇੱਥੇ ਵਾਹ ਕਿਉਂ ਆ ਗਈ ਹੈ, ਤਾਂ ਕਿ ਉਸੇ ਗੱਲ 'ਚ ਫੇ ਕਿਉਂ ਆ ਗਈ, ਅਰਬੀ ਜ਼ਬਾਨ ਦੇ ਅੱਤ ਤਾਬੀਰ ਉਲ ਕੁਰਾਨੀ ਨਾ ਰੱਖੇ। ਉਸ ਤੋਂ ਬਾਅਦ ਆਇਆ ਜਿਹੜੀ ਮੈਂ ਪੜ੍ਹੀ ਕੁਰਾਨ ਪਾਕ ਦੀ ਖੁਤਬੇ ਦਾ, ਇਹ ਸੂਰਾ ਤੌਬਾ ਦੀ ਆਖਰੀ। ਬਹੁਤ ਸਾਰੇ ਆਲਮਾਂ ਦਾ ਖਿਆਲ ਹੈ ਵੀ ਕੁਰਾਨ ਪਾਕ ਦੀ ਆਖਰੀ ਐਤਾਂ ਇਹੀ ਹੈ, ਜਦੋਂ ਬਿਲਕੁਲ ਵਹੀ ਬੰਦ ਹੋ ਗਈ ਨਾ, ਉਸ ਵੇ ਆਖਰ 'ਤੇ ਹੀ ਉਤਰੀ। ਇਹਨਾਂ ਦੇ ਅੰਦਰ ਅੱਲਾਹ ਰੱਬੁਲ ਆਲਮੀਨ ਨੇ ਜੋ ਬਿਆਨ ਕੀਤਾ, ਫੈਨ ਤਵੱਲੋ ਫਕੁਲ ਹਸਬੇ ਅੱਲਾਹ ਲਾ ਇਲਾਹ ਇਲਾਹੁ ਅਲੈਹ ਤਵੱਕਲ ਤੋ ਵਹਾ ਰੱਬੁਲ ਅਰਸ਼। ਕਈ ਖੁਤਬੇ ਪਿੱਛੇ ਚਲੇ ਜਾਓ, ਬਿਆਨ ਇਹ ਸ਼ੁਰੂ ਹੋਇਆ ਸੀ ਵੀ ਸਹੀ ਬੁਖਾਰੀ ਦੇ ਆਖਰ 'ਤੇ ਜਿਹੜੀ ਹਦੀਸ ਪਾਕ ਹੈ, ਜਿੱਥੇ ਖਤਮ ਕੀਤਾ ਇਮਾਮ ਨੇ, ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਫਰਮਾਇਆ, ਦੋ ਬੋਲ ਆ ਜਿਹੜੇ ਕਹਿਣ ਨੂੰ ਬੜੇ ਆਸਾਨ ਆ ਅਤੇ ਰੱਬ ਨੂੰ ਬੜੇ ਪਿਆਰੇ ਆ, ਅਤੇ ਅੱਲਾਹ ਤਾਲਾ ਦੀ ਨਿਜ਼ਾਮ ਜਨਾਂ ਦਾ ਬਹੁਤ ਵਧਣਾ। ਇਹਦੀ ਕੋਈ ਨੇਕੀ ਨਹੀਂ, ਸੁਭਾਨ ਅੱਲਾਹ ਹੈ ਬਾਬੇ ਹਮਦਹੀ, ਸੁਭਾਨ ਅੱਲਾਹ ਹੈ ਰਜ਼ੀ, ਸੁਭਾਨ ਅੱਲਾਹ ਦਾ ਬਿਆਨ ਵੀ ਹੋਇਆ, ਬਾਬੇ ਹਮਦਹੀ ਦਾ ਵੀ ਹੋਇਆ, ਅੱਲਾਹ ਦਾ ਵੀ ਹੋਇਆ, ਅਜ਼ੀਮ ਰਹਿ ਗਿਆ। ਇਹ ਸਮਝੋ ਅਜ਼ੀਮ ਹੁਣ ਜਿਹੜਾ ਇਹ ਆਖਰੀ ਵਾਰੀ ਹੈ, ਅਜ਼ੀਮ ਦਾ ਕੁਰਾਨ ਪਾਕ 'ਚ ਵੀ ਜ਼ਿਕਰ, ਅੱਲਾਹ ਦੇ ਰਸੂਲ ਅਲੈਹਿ ਸਲਾਮ ਵੀ ਜ਼ਿਕਰ ਕੀਤਾ, ਔਰ ਕੁਰਾਨ ਪਾਕ ਹੁਕਮ ਵੀ ਹੋਇਆ ਵਾ ਸਭ ਇਸ ਮੈਂ ਰੱਬ ਕਲ ਅਜ਼ੀਮ, ਆਪਣਾ ਰੱਬ ਜਿਹੜਾ ਤੇਰਾ ਅਜ਼ੀਮ ਔਰ ਬੜਾ, ਉਹਦੇ ਨਾਂ ਦੀ ਤਸਬੀਹ ਬਿਆਨ ਕਰ। ਇਸ ਲਈ ਰਕੂਅ ਦੇ ਅੰਦਰ ਅੱਲਾਹ ਦੇ ਰਸੂਲ ਨੇ ਰੱਖਤਾ ਵੀ ਜਦੋਂ ਰਕੂਅ 'ਚ ਜਾਓ ਉਦੋਂ ਇਸ ਹੁਕਮ ਦੀ ਤਾਮੀਰ ਕਰੋ, ਉਸ ਅਸੀਂ ਆਨੇ ਸੁਭਾਨ ਰੱਬ ਅਲ ਅਜ਼ੀਮ, ਦੂਸਰੀ ਜਗ੍ਹਾ ਆਇਆ ਸਭ ਇਸ ਮੈਂ ਰੱਬ ਕਲ ਆਲਾ, ਤੇਰਾ ਰੱਬ ਬਹੁਤ ਆਲਾ, ਉਹਦੇ ਨਾਂ ਦੀ ਵੀ ਤਸਬੀਹ ਕਰ, ਉਹ ਸਹੀਦੇ 'ਚ ਰੱਖਦੀ ਹੈ, ਸੁਭਾਨ ਰੱਬ ਅਲ ਅਲਾ। ਕੁਰਾਨ ਪਾਕ ਨੇ ਹੁਕਮ ਸਾਰੇ ਦੱਸੇ, ਮਗਰ ਅਸੀਂ ਇਹਨਾਂ ਨੂੰ ਪੌਦਿਆਂ ਨੂੰ ਜੋੜ ਕੇ ਮਸ਼ੀਨ ਨਹੀਂ ਸੀ ਬਣਾ ਸਕਦੇ। ਅੱਲਾਹ ਦੇ ਰਸੂਲ ਨੇ ਖਾਕਾ ਬਣਾ ਦਿੱਤਾ ਵੀ ਆ ਇੱਥੇ ਸੈੱਟ ਕਰੋ ਤਾਂ ਇੱਥੇ ਸੈੱਟ ਕਰੋ, ਕਿਤੇ ਹੁਕਮ ਆ ਜਾਂਦਾ ਅੱਲਾਹ ਕੇ ਸਾਹਮਣੇ ਖੜ੍ਹੇ ਔਰ ਉਹ ਕਿਆਮ ਲੈ ਲਿਆ, ਕਿਤੇ ਆਉਂਦਾ ਵਰਕ ਔਰ ਰੁਕੂ ਕਰੋ, ਕਿਤੇ ਸਜਦੇ ਦਾ ਆਉਂਦਾ, ਸਾਰੀ ਚੀਜ਼ਾਂ ਹੈਗੀਆਂ ਕੁਰਾਨ 'ਚ ਹੀ ਆ। ਮਗਰ ਕੋਈ ਮਾਂ ਦਾ ਲਾਲ ਭਾਵੇਂ ਗੁਲਾਮ ਪਰਦੇ ਦਾ ਪਿਓ ਵੀ ਹੁੰਦਾ, ਇਸ ਤਰ੍ਹਾਂ ਨਹੀਂ ਸੀ ਬਣਾ ਸਕਦਾ ਜਿਵੇਂ ਨਮਾਜ਼ ਅੱਲਾਹ ਦੇ ਰਸੂਲ ਨੇ ਬਣਾ ਦਿੱਤੀ, ਉਹਦਾ ਇੱਕ ਨਕਸ਼ਾ ਬਣਾ ਦਿੱਤਾ ਔਰ ਹਰ ਸ਼ੈ ਨੂੰ ਆਪਣੇ ਥਾਂ 'ਤੇ ਸੈੱਟ ਕਰਦਾ। ਤਾਂ ਅਜ਼ੀਮ ਅਜ਼ੀਮ ਅੱਲਾਹ ਤਾਲਾ ਦੇ ਨਾਮਾਂ 'ਚ ਹੀ ਬਿਆਨ ਹੋਇਆ, ਉਹਦੇ ਅਰਸ਼ ਨੂੰ ਵੀ ਕਿਹਾ ਗਿਆ ਕਿ ਉਹਦਾ ਅਰਸ਼ ਵੀ ਅਜ਼ੀਮ ਹੈ, ਜਿਸ ਤਖਤ ਦਾ ਮਾਲਕ ਆ ਉਹ ਬਹੁਤ ਬੜੀ ਸਲਤਨਤ ਹੈ ਔਰ ਬੜੀ ਅਜ਼ਮਤਾਂ ਦਾ ਮਾਲਕ ਹੈ। ਅਜ਼ੀਮ ਦਾ ਬਿਆਨ ਵੀ ਹੈ ਅਤੇ ਮੇਰੇ ਵਸੋਂ ਹੀ ਬਾਹਰ ਅਤੇ ਆਲਮਾਂ ਦੇ ਵਸੋਂ ਬਾਹਰ, ਅਜ਼ੀਮ ਇਹ ਛੋਟੀ ਜਿਹੀ ਸ਼ੈ ਨਹੀਂ, ਬਹੁਤ ਬੜਾ ਨਾਂ ਖੁਦਾ ਦਾ। ਔਰ ਇਹ ਤੁਸੀਂ ਇਹ ਸੱਤ ਵਾਰੀ ਇਹਨੂੰ ਸੁਬਾਹ ਸ਼ਾਮ ਪੜ੍ਹਨਾ, ਇਸ ਦੁਆ ਨੂੰ ਹਦੀਸੇ ਪਾਕ 'ਚ ਬਿਆਨ ਹੋਇਆ ਵੀ ਜਿਹੜਾ ਬੰਦਾ ਭਾਵੇਂ ਕਿੰਨੀਆਂ ਗਮਾਂ ਪਰੇਸ਼ਾਨੀਆਂ 'ਚ ਫਸਿਆ ਹੋਇਆ ਨਾ, ਇਹ ਪੜ੍ਹਦਾ ਰਿਹਾ ਹਸਬੇ ਅੱਲਾਹ, ਮੇਰੇ ਲਈ ਅੱਲਾਹ ਕਾਫੀ ਹੈ, ਲਾ ਇਲਾਹ ਇਲਾਹੁ ਉਹਦੇ ਸਿਵਾ ਕੋਈ ਮੁਸ਼ਕਿਲ ਕੁਸ਼ਾ ਅਤੇ ਹਾਜ਼ਰ ਰਵਾ ਨਹੀਂ, ਅਲੈਹ ਤਵੱਕਲ ਤੋ ਮੈਂ ਆਪਣੇ ਸਾਰੇ ਕੰਮ ਉਹਦੇ ਹਵਾਲੇ ਕਰਤੇ, ਵਾਹਵਾ ਰੱਬੁਲ ਅਰਸ਼ਲ ਅਜ਼ੀਮ, ਉਹ ਤੋਂ ਸਿਵਾ ਉਹ ਹੀ ਮਾਲਕ ਹੈ ਸਾਰੀ ਕਾਇਨਾਤ ਦੀ ਸਲਤਨਤ ਦਾ। ਇਹ ਜੁਮਲੇ ਹਸਬੇ ਅੱਲਾਹ, ਲਾ ਇਲਾਹ ਇਲਾਹੁ, ਅਲੈਹ ਤਵੱਕਲ ਤੋ, ਵਾਹਵਾ ਰੱਬੁਲ ਅਰਸ਼ਲ। ਉਮਤ ਦੇ ਅੰਦਰ ਐਸੇ ਅੱਲਾਹ ਦੇ ਨੇਕ ਬੰਦੇ ਉੱਠੇ ਜਿਨ੍ਹਾਂ ਨੇ ਐਸੇ ਐਸੇ ਕੰਮ ਕੀਤੇ ਸੀ, ਉਹਨਾਂ ਦੇ ਕੀਤੇ ਕੰਮ ਸਮਝ ਹੀ ਨਹੀਂ ਸਕਦੇ ਕਿੰਨੀ ਮਿਹਨਤ ਕਰ ਗਿਆ ਔਰ ਸਾਨੂੰ ਦੀਨ ਜਿਹੜਾ ਉਹ ਸਮਝਾ ਗਿਆ। ਇਮਾਮ ਗਜ਼ਾਲੀ ਜੈਸੇ ਉੱਠੇ, ਅੱਲਾਹ ਰਹਿਮਤ ਫਰਮਾਏ, ਅਲ ਮਕਸਦ ਉਲ ਅਸਨਾ ਲਿਖ ਲਈ, ਅੱਲਾਹ ਤਾਲਾ ਦੇ ਜਿਹੜੇ 99 ਨਾਮ ਹਦੀਸ 'ਚ ਆਉਂਦੇ ਸੀ ਉਹਨਾਂ ਨੂੰ ਲਿਆ, ਉਹਨਾਂ ਦਾ ਫਿਰ ਬਿਆਨ ਕੀਤਾ ਅਰਬੀ ਜ਼ਬਾਨ ਦੇ ਮੁਤਾਬਿਕ, ਇਹ ਨਾਂ ਹੈ ਕੀ, ਇਹਨਾਂ ਦੇ ਮਾਨੇ ਕੀ ਹੈ। ਹੈਂ ਸਾਡੇ 'ਚੋਂ ਲੋਕ ਜ਼ਿਆਦਾ ਉੱਠਦੇ ਅਤੇ ਨਾਂ ਰੱਟ ਲੈਂਦੇ, ਫਿਰ ਉਹ ਤਸਵੀਰ ਫੜਦੇ ਰਹਿੰਦੇ ਆ, ਉਹ ਇਹਨੂੰ ਜਾਦੂ ਵੀ ਸਮਝਦੇ ਕਿ ਇੱਕ ਜਾਦੂ ਅਜੇ ਨਾ ਉਲੂ ਸਿੱਧੇ ਹੋਣੇ, ਜਿਸ ਮਕਸਦ ਲਈ ਅੱਲਾਹ ਨੇ ਦੀਨ ਦੱਸਿਆ ਉਹਦੇ ਧਿਆਨ ਨਹੀਂ ਹੁੰਦਾ। ਇਹ ਕੋਈ ਮੈਜਿਕ ਵਰਡ ਨਹੀਂ, ਨਾ ਇੱਕ ਮੰਤਰ ਆ, ਇਹ ਦੀਨ ਦੀ ਬੁਨਿਆਦੀ ਤਾਲੀਮ, ਮਿਹਨਤ, ਇਹ ਨਾਮ ਛੋਟੇ ਨਹੀਂ। ਇਹ ਜਿਸ ਤਰ੍ਹਾਂ ਤੁਸੀਂ ਪੜ੍ਹੇ ਲਿਖੇ ਬੈਠੇ ਲੋਕ, ਆਈਡੀਅਲ ਹੁੰਦਾ ਨਾ ਆਦਮੀ, ਪਹਿਲਾਂ ਆਪਣੇ ਸਾਹਮਣੇ ਇੱਕ ਨਮੂਨੇ ਦੀ ਸ਼ਖਸੀਅਤ ਨੂੰ ਰੱਖਦਾ, ਇਹ ਆਲਾ ਬੰਦਾ, ਇਹਦੇ ਵਰਗਾ ਮੈਂ ਮਾੜਾ ਚੰਗਾ ਬਣਨ ਦੀ ਕੋਸ਼ਿਸ਼ ਕਰਨਾ। ਅੱਲਾਹ ਤਾਲਾ ਨੇ ਵੀ ਆਪਣੇ ਨਾਮ ਦੱਸ ਕੇ ਕਹਿਤਾ ਵੀ ਤੁਹਾਡਾ ਮਾਲਕ ਅਤੇ ਰੱਬ ਇਹਨਾਂ ਸਿਫਤਾਂ ਦਾ ਮਾਲਕ ਹੈ। ਔਰ ਜਦੋਂ ਇਹੋ ਜਿਹਾ ਰੱਬ ਨਾਲ ਬੰਦੇ ਦਾ ਪਿਆਰ ਹੋਵੇ, ਉੱਥੇ ਫਿਰ ਦੋ ਕਿਸਮ ਦੀ ਸ਼ੈ ਉਹਨਾਂ ਲੋਕਾਂ ਨੇ ਲਿਖੀਆਂ। ਔਰ ਇਹ ਮੁੱਲਾ ਅਲੀ ਕਾਰੀ ਰਹਿਮਤੁੱਲਾਹ ਅਲੈਹ ਮਿਰਕਾਤ ਮੇਰੇ ਕੋਲ ਪਈ, ਇਹਨੇ ਵੀ ਇਹਦਾ ਨਾਲ ਨਾਲ ਹਰ ਨਾਂ ਦੇ ਕੀਤਾ। ਕੋਈ ਅੱਲਾਹ ਦਾ ਬੰਦਾ ਉੱਠੇ ਇਹ ਸੱਚ ਪਵਾ ਦਿਆ ਨਾ, ਤਰਜਮਾ ਕਰਕੇ ਇਹਨਾਂ ਹੀ ਲੋਕਾਂ ਲਈ ਬਣਾ ਇੱਕ ਤਾਲੁਕ, ਕਿ ਜਦੋਂ ਅੱਲਾਹ ਤਾਲਾ ਦੀ ਉਸ ਸ਼ਾਨ ਨੂੰ ਸਮਝਿਆ
ਤੇ ਫਿਰ ਰੱਬ ਨਾਲ ਸਾਡਾ ਕਿਸ ਤਰ੍ਹਾਂ ਦਾ ਮਾਮਲਾ ਹੋਣਾ ਚਾਹੀਦਾ? ਅਗਰ ਉਹ ਰਹੀਮ ਆ, ਅਜ਼ੀਮ ਆ, ਸਮੀਅ ਔਰ ਬਸੀਰ, ਸਾਨੂੰ ਫਿਰ ਕੀ ਕਰਨਾ ਚਾਹੀਦਾ? ਔਰ ਦੂਸਰੇ ਪਾਸੇ ਤਖਲੁਕ ਆ, ਤਾਂ ਸਾਡੇ ਅੰਦਰ ਫਿਰ ਉਹ ਜਿਹੜਾ ਨਮੂਨਾ ਕਿੱਦਾਂ ਆਉਣਾ ਚਾਹੀਦਾ ਕਿ ਅਸੀਂ ਆਪਣੀ ਹੱਦ ਤੱਕ ਉਹੀ ਬਣਨ ਦੀ ਕੋਸ਼ਿਸ਼ ਕਰੀਏ ਜਿਹੜੀ ਅੱਲਾਹ ਦੀ ਸ਼ਾਨ ਹੈ? ਉਹ ਨਹੀਂ ਬਣ ਸਕਦੇ, ਉਹ ਪਰੇ ਪਰੇ ਨਾ, ਮਗਰ ਉਹ ਅਕਸਰ ਨਮੂਨਾ ਆਪਣੇ 'ਚ ਲੈਣਾ ਵੀ ਜੇ ਉਹ ਸਮੀਅ ਔਰ ਬਸੀਰ ਹੈ, ਸਾਨੂੰ ਸਮੀਅ ਔਰ ਬਸੀਰ ਕੀ ਹੋਣਾ ਚਾਹੀਦਾ? ਅਗਰ ਉਹ ਅਜ਼ੀਮ ਹੈ, ਸਾਡੇ ਕੋਲ ਸਾਨੂੰ ਕੀ ਬਣਨਾ? ਇਹ ਦੋ ਚੀਜ਼ਾਂ, ਤਖਲੁਕ ਔਰ ਤਾਲੁਕ, ਅੱਲਾਹ ਤਾਲਾ ਅਗਰ ਇਸ ਸ਼ਾਨ ਦਾ ਮਾਲਕ ਆ, ਮਸਲਨ ਇੱਕ ਬੰਦਾ ਮੰਨਦਾ ਕਿ ਅੱਲਾਹ ਤਾਲਾ ਸੁਣਨ ਵਾਲਾ ਅਤੇ ਵੇਖਣ ਵਾਲਾ, ਉਹਦਾ ਕੰਮ ਇਹ ਫਿਰ ਕਿਸੇ ਵਕਤ ਵੀ ਉਹ ਪਰ ਇਹ ਨਾ ਸੋਚੇ ਵੀ ਮੇਰਾ ਹੁਣ ਕੀ ਬਣਨਾ, ਉਹ ਸਮਝੇ ਕਿ ਮੇਰਾ ਰੱਬ ਮੇਰੀ ਗੱਲਾਂ ਨੂੰ ਸੁਣ ਰਿਹਾ, ਮੇਰੀਆਂ ਫਰਿਆਦਾਂ ਸੁਣ ਰਿਹਾ, ਔਰ ਮੇਰੇ ਹਾਲਾਤ ਨੂੰ ਹਰੇ ਵੇਖਦਾ, ਉਹ ਕਿਤੇ ਗਿਆ ਨਹੀਂ, ਇਸ ਤੋਂ ਉਹਦੇ ਹੁੰਦਿਆਂ ਮੈਨੂੰ ਕਿਹੜੀ ਸ਼ਾਇਦ ਦੀ ਪਰਵਾਹ? ਤਦੇ ਕਿਹਾ ਰਹਿ ਤਵੱਕਲ ਤੋਂ, ਮੇਰੇ ਲਈ ਉਹ ਕਾਫੀ ਔਰ ਮੇਰੇ ਸਾਰੇ ਕੰਮਾਂ ਦੇ ਹਵਾਲੇ। ਹਜ਼ਰਤ ਮੂਸਾ ਔਰ ਹਜ਼ਰਤ ਹਾਰੂਨ ਅਲੈਹ ਸਲਾਮ ਦਾ ਵੇਨ ਹੈ ਕਿ ਜਦੋਂ ਅੱਲਾਹ ਤਾਲਾ ਦਾ ਹੁਕਮ ਆਇਆ, ਜਾਓ ਫਿਰਾਉਣ ਨਾਲ, ਉਹਨਾਂ ਕਿਹਾ ਅੱਲਾਹ ਫਿਰਾਉਣ ਨਾਲ ਕਰ ਰਿਹਾ, ਐਡਾ ਜ਼ਾਲਮ ਔਰ ਬੇਈਮਾਨ, ਉਹਨੇ ਗੱਲ ਸੁਣਨੀ ਕੋਈ ਨਹੀਂ, ਪਹਿਲਾਂ ਦੁਆ ਨੇ ਸਾਨੂੰ ਮੁਕਾ ਦੇਣਾ। ਅਤੇ ਅੱਲਾਹ ਤਾਲਾ ਨੇ ਉੱਥੇ ਕਿਹੜਾ ਸਮਾਨ ਉਹਨੂੰ ਦਿੱਤਾ, ਕਿਹੜਾ ਆਸਰਾ ਸੀ ਉਹਨਾਂ ਦੁਆ ਕੋਲ? ਲਾਠੀ ਇੱਕ ਮੂਸਾ ਅਲੈਹ ਸਲਾਮ ਕੋਲ, ਮੋਢੇ 'ਤੇ ਕੰਬਲ ਸਿੱਟਿਆ, ਐਡੇ ਵੱਡੇ ਬੇਈਮਾਨ ਦੇ ਸਾਹਮਣੇ ਜਾ ਰਿਹਾ, ਬੱਚੇ ਸਭਾ ਕਰਨ ਵਾਲੇ। ਅੱਲਾਹ ਨੇ ਆਖਿਆ ਇੰਨਾ ਨਹੀਂ ਮਾ ਕੁਮਾ ਸਮਾਵਾਰਾ, ਮੈਂ ਤੁਹਾਡੇ ਦੁਆ ਦੇ ਨਾਲ ਹਾਂ ਔਰ ਮੈਂ ਸੁਣ ਰਿਹਾ ਔਰ ਵੇਖ ਰਿਹਾ। ਇੰਨਾ ਹੀ ਕਹਿਤਾ, ਮੈਂ ਸੁਣ ਰਿਹਾ ਵੇਖ, ਇਹੋ ਜਿਹੇ ਖੁਦਾ ਦੇ ਹੁੰਦਿਆਂ ਪਰੇਸ਼ਾਨ ਹੁੰਦੇ, ਮੈਂ ਜਾਣਨਾ ਫਿਰ ਹੁਣ ਕੀ ਹੈ, ਤੁਹਾਡੀ ਤਾਕਤਾਂ ਕੀ ਹੈ, ਜਾਓ ਤੁਸੀਂ, ਕੁਛ ਤੁਹਾਡਾ ਨਹੀਂ ਵਿਗਾੜ ਸਕਦੇ। ਇਸ ਤੋਂ ਤਾਲੁਕ ਔਰ ਤਖਲੁਕ, ਮੈਂ ਇਹਦੇ 'ਚ ਮੁੱਲਾ ਵਾਲੀ ਕਾੜੀ ਰਮਤ ਲਾ ਦਾ ਪੜ੍ਹਾ, ਮੱਕਾ ਚਲੇ ਗਏ, ਉੱਥੇ ਬਾਕੀ ਉਮਰ ਗੁਜ਼ਾਰੀ, ਹੈ ਹਰਾਤ ਦੇ ਸੀ, ਹਰਾਤ 'ਤੇ ਸ਼ਹਿਰ ਹੈ ਮਸ਼ਹੂਰ, ਇੱਥੋਂ ਹਿਜਰਤ ਕੀਤੀ ਚਲੇ ਗਈ। ਇਹ ਜਿਲ ਸਮਝੋ ਮੇਰੇ ਕਾਤਲ ਮਫਾਜ਼ੀ ਪੰਜੀ ਔਰ ਸਫ਼ਾ 84 ਦੇ, ਅੱਲਾਹ ਤਾਲਾ ਦੇ ਨਾਮ ਬਿਆਨ ਹੁੰਦੇ ਜਾਂਦੇ। ਹੁਣ ਅਜ਼ੀਮ ਦੀ ਵਾਰੀ ਆਈ, ਇੱਥੇ ਫਰਮਾਉਂਦੇ ਅਲ ਅਜ਼ੀਮ ਅਸਲੂ ਮਿਰਾਜ਼ੋ ਸ਼ੈਜ਼ ਵਾ ਕਾਬੋ ਰਾਜ਼ਮੋ, ਕਿ ਪਹਿਲਾਂ ਤਾਂ ਅਰਬੀ ਜ਼ਬਾਨ ਜਦੋਂ ਅਸੀਂ ਆਉਂਦੇ ਕਿ ਫਰਾਸ਼ ਹੈ ਜਿਹੜੀ ਅਜ਼ੀਮ ਹੈ, ਉਹਦਾ ਮਾਨਾ ਉਹਦੀਆਂ ਹੱਡੀਆਂ ਬੜੀਆਂ ਬੜੀਆਂ, ਅਸਲ ਜਿਸਮਾਨੀ ਸ਼ੈਅ ਵਾਲੀ ਸੀ, ਕਿ ਜਿਸ ਆਦਮੀ ਦੇ ਜੋੜ ਬੜੇ ਤਕੜੇ ਤਕੜੇ ਹੋਣ ਨਾਲ ਡਾਢਾ ਬੰਦਾ, ਉਹਨੂੰ ਕਹਿੰਦੇ ਸੀ ਆਜ਼ਮ। ਸੁਮਸ ਵੀਰਾ ਕੁੱਲੇ ਜਿਸਮਨ ਕਬੀਰ ਮਿਕਦਾਰ, ਫਿਰ ਜਿਹੜਾ ਹੱਡੀਆਂ ਤੋਂ ਅੱਗੇ ਜਾ ਕੇ ਬਤੌਰ ਇਸ਼ਤਿਹਾਰ ਹਰ ਜਿਸਮ ਜਿਹਦਾ ਜਿਹੜਾ ਨਾ ਹਜ਼ਮ ਅਤੇ ਰੰਗ ਢੰਗ ਬਹੁਤ ਵੱਡਾ, ਉਹਨਾਂ 'ਤੇ ਬੋਲਿਆ ਜਾਣ ਲੱਗਦਾ ਕਿ ਵਰਨ ਯਮਰੋ ਰਹਿਣ ਅਕਲ ਜਮਲੇ ਵੱਲ ਫੀਲ, ਜੈਸੇ ਊਂਟ ਆ ਜਾਂ ਹਾਥੀ ਜੈਸੇ, ਬੜੀ ਮਖਲੂਕ ਨੂੰ ਵੀ ਕਹਿਣ ਲੱਗ ਪਿਆ। ਔ ਕਾਬਰਾ ਕਿਬਰਨ ਯਮਨੋ ਹਾਤਤ ਬਸਰ ਬਿਜਨੀ ਅਖਤਾਰੀ, ਫਿਰ ਇਸ ਤੋਂ ਅੱਗੇ ਉਹਨਾਂ ਚੀਜ਼ਾਂ ਨੂੰ ਵੀ ਕਹਿਣ ਲੱਗ ਪਿਆ ਜਿਹੜੀਆਂ ਇੰਨੀਆਂ ਲੰਬੀਆਂ ਚੌੜੀਆਂ ਅਤੇ ਆਦਮੀ ਦੀ ਨਿਗਾਹ ਉਹਨਾਂ ਨੂੰ ਘੇਰ ਨਹੀਂ ਸਕਦੀ। ਕਦ ਸਮਾ ਹੈ ਵਾਲਾ ਜੈਸੇ ਆਸਮਾਨ ਔਰ ਜ਼ਮੀਨ, ਲਫਜ਼ ਅਸੀਂ ਬੋਲਦੇ ਆਸਮਾਨ ਜ਼ਮੀਨ ਵੇਖ ਰਹੇ, ਮਗਰ ਆਸਮਾਨ ਜ਼ਮੀਨ ਕਿੱਡੇ ਲੰਬੇ ਚੌੜੇ, ਕਿਸੇ ਦੀ ਅੱਖ 'ਚ ਨਹੀਂ ਸਮਾਉਂਦੇ। ਵਮੈਨ ਉਹ ਕੌਲ ਉਤਾਲਾ ਰੱਬੁਲ ਅਰਸ਼ ਅਜ਼ੀਮ, ਇਸੇ ਤੋਂ ਹੀ ਕੁਰਾਨ ਪਾਕ ਜਿਹੜਾ ਕਿ ਅੱਲਾਹ ਕਾ ਅਰਸ਼ ਬਹੁਤ ਬੜਾ, ਉਹ ਇਹ ਹੈ ਤੁਹਾਡੀ ਅੱਖ ਨੂੰ ਸਮਝ ਪਰੇ। ਸੁਮਲ ਕੁੱਲ ਸ਼ੈਨ ਕਬੀਰ ਕਦਰ ਅਲ ਮਰਤਬਾ, ਇਹ ਤਾਂ ਜਿਸਮਾਨੀ ਚੀਜ਼ਾਂ ਦਾ ਸੀ ਜਿਹਨਾਂ ਦਾ ਸਮਝੋ ਢਾਂਚਾ ਵੱਡਾ, ਫਿਰ ਬੋਲਣ ਲੱਗ ਪਿਆ ਜਿਹਦਾ ਮਰਤਬਾ ਉੱਚਾ, ਜਿਸਮਾਨੀ ਸ਼ੈ ਨਹੀਂ ਮਰਤਬਾ ਔਰ ਸ਼ਾਨ ਉੱਚੀ ਉਹਦੀ। ਫਰ ਅਜ਼ੀਮ ਉਲ ਮੁਤਲਕ ਅਲ ਬਾਲਗ ਇਲ ਅਕਸਾ ਮਰਾਤਬ ਲਜ਼ਮਾ ਹੋ ਅੱਲਾ ਦੀ ਲਾ ਯਤਸਵਰੂ ਅਕਰ, ਹੁਣ ਅੱਲਾਹ ਤਾਲਾ ਨੂੰ ਜਦੋਂ ਅਸੀਂ ਅਜ਼ੀਮ ਆਉਂਦੇ ਹਾਂ, ਆਉਂਦਾ ਉਹ ਅਜ਼ੀਮ ਹੈ ਜਿਹਨੂੰ ਇਨਸਾਨੀ ਅਕਲ ਕਿੰਨਾ ਉੱਡੇ ਅਤੇ ਕਿੰਨਾ ਕੋਸ਼ਿਸ਼ ਕਰੇ। ਬੜੇ ਬੜੇ ਦਾਰਾਰ ਫਰਸੀ ਜ਼ੋਰ ਲਾ ਲੈਣ ਕਿ ਅੱਲਾਹ ਨੂੰ ਅਸੀਂ ਸਮਝਣਾ। ਅਲ ਫਲ ਅਜ਼ੀਮ ਉਲ ਮੁਤਲਕ ਉਲ ਬਾਲਗ ਇਲ ਅਕਸਾ ਮਰਾਤਬ ਲਜ਼ਮਾ, ਇੰਨੀ ਆਵਾ ਸ਼ਾਨ ਹੈ ਉਹਦੀ, ਅਰੇਲਾ ਉੱਚਾ ਮਰਤਬਾ, ਲਾ ਯਾ ਤਸਵਰੂ ਅਕਲ, ਇਨਸਾਨੀ ਅਕਲ ਉਹਦੇ ਬਾਰੇ ਸੋਚ ਵੀ ਨਹੀਂ ਸਕਦੀ। ਵਲਾ ਯੂਹੀ ਤੋ ਬੇਕੋ ਨਹੀਂ ਬਸੀਰਾ, ਔਰ ਨਾ ਇਨਸਾਨ ਦੀ ਆਪਣੀ ਬਸੀਰਤ ਔਰ ਸੋਚ ਜਿਹੜੀ ਨਾ ਉਹਨੂੰ ਘੇਰ ਸਕਦੀ ਹੈ। ਵਾਹ ਅੱਲਾਹ ਤਾਲਾ ਹਕੀਕੀ ਅਜ਼ੀਮ ਅੱਲਾ ਹੀ ਹੈ, ਬਾਕੀ ਸਾਰੀ ਸ਼ਾਨ ਦਾ ਕੋਈ ਹੱਦ ਬਣਨਾ, ਉਹ ਐਸਾ ਅਜ਼ੀਮ ਹੈ ਕਿ ਉਹਦੇ ਬਾਰੇ ਤਾਂ ਅਸੀਂ ਕੁਛ ਨਹੀਂ ਅੰਦਾਜ਼ਾ ਕਰ ਸਕਦੇ ਕੀ ਹੈ। ਵਾ ਮਰਜ ਵੇਲ ਤਨਜ਼ੀ, ਅਤੇ ਖੁਲਾਸਾ ਇਸ ਨਾਮ ਦਾ ਇਹ ਨਿਕਲਦਾ ਵੀ ਹਰ ਖਾਮੀ ਔਰ ਹਰ ਐਪ ਤੋਂ ਪਾ ਗਿਆ। ਕਾਲ ਅਲ ਕੁਸ਼ੈਰੀ ਰਹਿਮਹੁੱਲਾ, ਵਾ ਯਾਜਿਬ ਅਈਂ ਯੁਹਮਲ ਅਲ ਅਜ਼ੀਮ ਸਿਫਾਤ ਅੱਲਾਹ ਤਾਲਾ ਅਲ ਇਸਤਿਹਕਾਕ ਰੋ ਬਿਲ ਵਸਮ ਮਿਨ ਇਸਤਿਹਕਾਕ ਅਲ ਕਿਦਮ ਵਾ ਵਜੂਦ ਅਲ ਵਹਦਾਨੀਆ ਵਲ ਇਨਫਰਾਦ ਬਿਲ ਕੁਦਰਤ ਅਲ ਈਜਾਦ ਵਾ ਸ਼ਮੂਰ ਅਲ ਇਲਮ ਬਿਜਮੀ ਅਲ ਮਾਲੂਮਾਤ ਵਾ ਨਫੂਜ਼ ਅਲ ਇਰਾਦਾ ਫਿਲ ਮੁਤਨਾਵਲਾਤ ਵਾ ਇਦਰਾਕ ਅਲ ਸਮੇ ਵਲ ਬਸਰ ਬਿਜਮੀ ਅਲ ਮਸਮੂਆਤ ਵਲ ਮਰੀਆਤ ਵਾ ਤਨਜ਼ੁ ਜ਼ਾਤ ਅਨ ਕਬੂਲ ਅਲ ਮੁਹਦਸਾਤ। ਜਿੰਨਾ ਕਿ ਆਪਣੇ ਬਸ ਆਉਣਾ ਆਲਮ ਦੌਰ ਲਾਉਂਦੇ, ਆਉਂਦੇ ਅੱਲਾਹ ਤਾਲਾ ਦੇ ਬਾਰੇ ਜਦੋਂ ਕਿਹਾ ਜਾ ਰਹੀ, ਤਾਂ ਜ਼ਰੂਰੀ ਹੈ ਵੀ ਆਦਮੀ ਸਮਝੇ ਕਿ ਇਹ ਬਸ ਸਿਰਫ ਅੱਲਾਹ ਤਾਲਾ ਦਾ ਕਿਦਮ ਕਦੀਮ ਹੋਣਾ। ਇਹ ਕਦੀਮ ਜਿਹੜਾ ਅਸੀਂ ਬੋਲਦੇ ਹਾਂ ਯਾਦਲੀ, ਐਵੇਂ ਆਪਣੇ ਦਿਲ ਨੂੰ ਤਸੱਲੀ ਦੇਣ ਲਈ ਅਸੀਂ ਉਲਮਾ ਨੇ ਜਾਂ ਲੋਕਾਂ ਨੇ ਲਫਜ਼ ਕਰਿਆ, ਇਹਦਾ ਸਿਰ ਪੈਰ ਕੋਈ ਨਹੀਂ।
ਅਦਲ ਜਿਹੜਾ ਉਹ ਕੋਈ ਜ਼ਮਾਨਾ ਨਹੀਂ ਜਿੱਥੋਂ ਆਖੀਏ ਬੱਲਾ ਉੱਥੋਂ ਚੱਲਿਆ, ਜੇ ਕਵੀ ਇਹਦਾ ਚੱਲਿਆ ਉਸੇ ਵੇਲੇ ਕਾਫਰ ਹੋ ਜਾਈ। ਔਰ ਇੱਥੇ ਇਹ ਸਵਾਲ ਜਿਹੜਾ ਲੋਕ ਕਰਦੇ ਨਾ ਬਈ ਦੁਨੀਆ ਨੂੰ ਅੱਲਾ ਨੇ ਬਣਾਇਆ, ਅੱਲਾ ਨੂੰ ਕਿਹਨੇ ਬਣਾਇਆ, ਇਸ ਤੋਂ ਗਲਤ ਹੈ। ਬਣਿਆ ਹੋਵੇ ਤਾਂ ਉਹਨੂੰ ਕੋਈ ਬਣਾਵੇ ਨਾ, ਬਣਿਆ ਨਹੀਂ, ਉਹਦਾ ਕੋਈ ਸਿਰਾ ਨਹੀਂ ਆਉਣਾ। ਇੱਥੇ ਅਕਲੇ ਇਨਸਾਨੀ ਦੀ ਮੱਤ ਮਾਰੀ ਜਾਂਦੀ ਵੀ ਅਰਬਾਂ ਕਰੋੜਾਂ ਸੰਖਾਂ ਹੋਵੇ ਕਿਤੇ ਆ ਤੇ ਜਾਵੇ ਹੱਦ, ਜਿੱਥੋਂ ਬੰਦਾ ਸਮਝੇ ਵੀ ਇੱਥੋਂ ਜ਼ਹਿਰ ਚੱਲਿਆ ਕਿਉਂ ਨਹੀਂ। ਅੱਗੇ ਤੋਂ ਅੱਗੇ ਡੋਰ ਤੁਰੀ ਜਾਂਦੀ, ਸਿਰਾ ਨਹੀਂ ਆਉਂਦਾ, ਨਾ ਪਹਿਲੇ ਆਉਂਦਾ ਜਿਹਨੂੰ ਅਜ਼ਲਾਂ ਦੇ, ਨਾ ਅਬਦਾਲਾ ਆਉਂਦਾ, ਦੋਵਾਂ ਪਾਸਿਆਂ ਨੂੰ ਕੋਈ ਗੱਲ ਨਹੀਂ ਆਉਣੀ। ਇੱਥੋਂ ਚੱਲਿਆ ਤਾਂ ਇੱਥੇ ਤੱਕਿਆ, ਇਹ ਸਾਰਾ ਮਖਲੂਕ ਦਾ ਹਾਲ ਹੈ, ਜਿਹੜੇ ਉਹਨੇ ਬਣਾਈ ਦੁਨੀਆ ਉਹਦਾ ਹਾਲ ਹੈ। ਆਪਣਾ ਉਹਦਾ ਹੈ ਵੀ ਨਾ ਉਹਦਾ ਕੋਈ ਸ਼ੁਰੂ ਲੱਭਦਾ, ਇਹ ਕਦਮ ਵੀ ਜਿਹੜਾ ਔਰ ਸਮਝ ਅਬਦ, ਇਹ ਅਲਫਾਜ਼ ਕਿਤਾਬਾਂ 'ਚ ਲਿਖੇ ਆ, ਇਹਨਾਂ ਦਾ ਪਹਿਲੇ ਕੁਛ ਨਹੀਂ ਪੈਂਦਾ ਵੀ ਉਹ ਕਦੀਮ ਕੀ ਹੈ ਔਰ ਅਬਦੀ ਕੀ ਹੈ। ਨਾ ਇਹਨੂੰ ਸਿਰਾ ਆਉਂਦਾ ਨਾ ਇਸ ਪਾਸੇ ਸਿਰਾ ਆਉਂਦਾ ਹੈ। ਇਸ ਪਾਸੇ ਹਜ਼ਰਤ ਇਮਾਮੇ ਜਾਫਰ ਸਾਦਿਕ ਰਹਿਮਤੁੱਲਾਹ ਅਲੈਹ ਨੇ ਕਿਸੇ ਨੇ ਪੁੱਛਿਆ ਬੱਲਾ ਕਦੋਂ ਤੋਂ, ਉਹਨੇ ਆਖਿਆ ਯਾਰ ਪਹਿਲਾਂ ਤੂੰ ਦੱਸ ਨਾ ਵੀ ਉਹ ਕਦੋਂ ਨਹੀਂ ਸੀ, ਤਾਂ ਕਿ ਮੈਂ ਤੈਨੂੰ ਦੱਸਾਂ ਵੀ ਉਹ ਕਦੋਂ ਤੋਂ। ਜਿਹੜੇ ਕਦੋਂ ਤੋਂ ਤੁਰੇ ਉਹ ਅੱਲਾ ਨਹੀਂ ਮਖਲੂਕ, ਉਹ ਬਣੀਆਂ ਚੀਜ਼ਾਂ। ਪਹਿਲੀ ਗੱਲ ਤਾਂ ਵੀ ਉਹ ਕਦੀਮ ਹੈ, ਸ਼ੁਰੂ ਕੋਈ ਨਹੀਂ, ਬਾਵਜੂਦ ਅਲਬਹਦਨੀਆ, ਔਰ ਫਿਰ ਉਹਦਾ ਸਾਨੀ ਔਰ ਉਹਦੀ ਮਿਸਲ ਕੋਈ ਨਹੀਂ। ਬੇਨਜ਼ੀਰ ਅਸੀਂ ਨੇ ਬੱਚੀ ਦਾ ਵੀ ਨਾਂ ਰੱਖਿਆ, ਬੇਨਜ਼ੀਰ ਇਨਸਾਨਾਂ ਨੇ ਕੀ ਹੋਣਾ, ਸਾਰੇ ਨਜ਼ੀਰਾਂ ਹੀ ਹੈ। ਉਹ ਵੀ ਔਰਤ ਹੈ ਅਤੇ ਹੋਰ ਵੀ ਉਦਾਂ ਦੀਆਂ ਔਰਤਾਂ, ਜੇ ਉਹ ਗੋਰੀ ਚਿੱਟੀ ਹੋਰ ਵੀ ਹੁੰਦੀਆਂ। ਸਿਰਫ ਅੱਲਾ ਦੀ ਜ਼ਾਤ ਹੈ ਜਿਹਨੂੰ ਕੁਰਾਨ ਨੇ ਕਿਹਾ ਅਹਦ, ਕੁਲ ਹੁਵ ਅੱਲਾਹੁ ਅਹਦ, ਅਸੀਂ ਤਰਜਮਾ ਕਰਦੇ ਹਾਂ ਅੱਲਾ ਇੱਕ ਹੈ, ਗਲਤ ਹੈ। ਅੱਲਾ ਇੱਕ ਕਹਿਣਾ ਹੁੰਦਾ ਤਾਂ ਕਹਿੰਦਾ ਅੱਲਾਹੁ ਵਾਹਿਦ, ਜਿਵੇਂ ਦੂਸਰੀ ਜਗ੍ਹਾ ਕਿਹਾ ਇਲਾ ਹੁਕਮ ਇਲਾ ਹੁੰਦਾ ਹੈ, ਤੁਹਾਡਾ ਮਹਬੂਬ ਇੱਕ ਹੀ ਖੁਦਾ ਹੈ। ਇੱਕ ਦੀ ਗੱਲ ਨਹੀਂ ਇਹ ਬੇਮਿਸਲ ਕਿ ਜਿਹਦੇ ਨਾਲ ਦਾ ਦੂਸਰਾ ਹੋਵੇ ਕੋਈ ਨਾ, ਯੂਨੀਕ ਕਹਿ ਦਿੰਦੇ ਅੱਜ ਕੱਲ੍ਹ ਲਿਖਿਆ ਤੁਸੀਂ ਪੜ੍ਹਦੇ ਯੂਨੀਕ, ਉਹ ਅੰਗਰੇਜ਼ੀ 'ਚ ਲਫਜ਼ ਇਹ ਵੀ ਮਿਸਾਲ ਔਰ ਨਮੂਨਾ ਉਹਦਾ ਕੋਈ ਨਹੀਂ, ਦੂਜਾ ਉਹਦੇ ਵਰਗਾ ਨਾ ਹੈ ਨਾ ਹੋ ਸਕਦਾ। ਬਾਕੀ ਅੱਲਾਹ ਦੇ ਰਸੂਲ ਹੈ, ਨਬੀ ਉਹਨਾਂ ਦੀ ਤਰ੍ਹਾਂ ਦੀ ਹੈ, ਦੂਸਰੀ ਲੋਕ ਵੀ ਦਰਜੇ 'ਚ ਫਰਕ ਹੋਵੇ ਤਾਂ ਹੋਵੇ, ਇਨਸਾਨ ਹੀ ਹੈ ਨਾ, ਮਖਰੂਕ ਇੱਕ ਦੂਜੇ ਵਰਗੇ। ਅੱਲਾਹ ਤਾਲਾ ਐਸਾ ਵੀ ਉਹ ਤਨਹਾ ਐਸਾ ਵੀ ਉਹਦੇ ਨਾਲ ਦੀ ਹੋਰ ਕੋਈ ਬੇਮਿਸਾਲ ਯਕਤਾ ਬੇਨਜ਼ੀਰ ਸਭ ਕੋ ਵੱਲ ਇਨਫਰਾਦ ਬਿਲਕੁਦਰਤ ਅਲੀਜਾਦ। ਔਰ ਉਸ ਅਜ਼ੀਮ ਦਾ ਇਹ ਮਰਤਬਾ ਵੀ ਚੀਜ਼ ਨੂੰ ਪੈਦਾ ਕਰਨਾ ਉਹਦੀ ਸ਼ਾਨ ਹੈ। ਚੀਜ਼ 'ਚੋਂ ਚੀਜ਼ ਅਗਰ ਬਣਾਉਣ ਦੀ ਤਾਕਤ ਰੱਬ ਨੇ ਦਿੱਤੀ ਨੇ, ਅਸੀਂ ਲੋਹਾ ਤੋਂ ਉੱਤੋਂ ਮਸ਼ੀਨਾਂ ਬਣਾ ਰਹੇ ਹਾਂ, ਕੱਪੜਾ ਰੂਈ ਵਗੈਰਾ ਉੱਤੋਂ ਕੱਪੜੇ ਬਣਾ, ਇਹ ਚੀਜ਼ 'ਚੋਂ ਚੀਜ਼ ਬਣਾਉਂਦੇ ਹਾਂ ਅਸੀਂ। ਅਦਮ 'ਚੋਂ ਵਜੂਦ 'ਚ ਲਿਆਉਣਾ, ਸਿਰੇ 'ਚੋਂ ਕੁਛ ਨਹੀਂ, ਔਰ ਕਹਿ ਦੇ ਹੋ ਜਾ, ਇਹ ਕਿਸੇ ਦੇ ਵਾਸਤੇ ਨਹੀਂ, ਨਾ ਨਬੀ ਦੇ ਆ ਨਾ ਫਰਿਸ਼ਤੇ ਦੇ, ਇਹ ਕੁਨ ਫਾਈ ਕੂਨ ਦਾ ਇਖਤਿਆਰ ਸਿਰਫ ਅੱਲਾ ਕੋ। ਇਸ ਤੋਂ ਵੱਲ ਇਨਫਰਾਦ ਬਿਲਕੁਦਰਤ ਅਲੀਜਾਦ ਤਨਹਾ ਜਿਹੜਾ ਇਸ ਤਾਕਤ ਦਾ ਮਾਲਕ ਹੈ, ਕਿਸੇ ਸ਼ੈਅ ਨੂੰ ਕੱਖ ਹੀ ਨਹੀਂ, ਉੱਥੇ ਕਹਿ ਹੋ ਜਾ ਔਰ ਹੋ ਜਾਂਦੀ ਹੈ। ਵਸ਼ਮੂਰ ਇਲਮ ਬਜਮੀਲ ਮਾਲੂਮਾਤ, ਔਰ ਇਲਮ ਵੀ ਉਹਦਾ ਇੰਨਾ ਇੰਨਾ ਵੱਡੇ ਇਲਮ ਦਾ ਮਾਲਕ ਆ, ਇੱਕ ਜ਼ਰਾ ਵੀ ਉਹਦੇ ਇਲਮ ਤੋਂ ਬਾਹਰ ਨਹੀਂ, ਭਾਵੇਂ ਸੱਤਵੇਂ ਅਸਮਾਨ 'ਤੇ ਅੱਜ, ਭਾਵੇਂ ਸੱਤਵੀਂ ਜ਼ਮੀਨ ਥੱਲੇ, ਜੋ ਹੋ ਗਿਆ ਅਤੇ ਜੋ ਹੋ ਰਿਹਾ ਔਰ ਜੋ ਹੋਣਾ, ਸਾਰਾ ਉਹਦੇ ਇਲਮ ਦੇ ਅੰਦਰ ਹੈ, ਇੱਕ ਸ਼ਾਇਦ ਹੀ ਉੱਤੋਂ ਭੁੱਲੀ ਨਹੀਂ। ਵਨਫੂਜ਼ ਇਲ ਇਰਾਦਤ ਫਿਰਮ ਤਨਾਵਲਾਤ, ਔਰ ਉਹ ਅਜ਼ੀਮ ਖੁਦਾ ਹੈ ਜਿਹਦਾ ਇਰਾਦਾ ਔਰ ਮਰਜ਼ੀ ਹਰ ਸ਼ੈਅ 'ਚ ਜਾਰੀ ਹੈ, ਕੋਈ ਸ਼ੈਅ ਉਹਦੀ ਮਰਜ਼ੀ ਦੇ ਖਿਲਾਫ਼ ਨਹੀਂ। ਮੈਂ ਬੋਲ ਰਿਹਾ ਇਹ ਵੀ ਅੱਲਾਹ ਤਾਲਾ ਦਾ ਐਸੇ ਇਹਦੇ ਨਾਲ ਇਜਾਜ਼ ਹੈ, ਹੁਣੇ ਫਾਲਜ ਕਰਦੇ ਬਸ ਹੋ ਜਾਣੀ, ਮੌਤ ਆ ਜਾ ਕਿੱਸਾ ਮੁੱਕ ਜਾਣਾ, ਦੁਨੀਆ ਜਹਾਨ ਦੇ ਅੰਦਰ ਜਿਹੜਾ ਆਉਂਦੇ ਨਾ, ਪੱਤਾ ਵੀ ਨਹੀਂ ਹਿਲਦਾ ਉਹਦੇ ਇਜ਼ਨ ਤੋਂ ਬਗੈਰ, ਬਿਲਕੁਲ ਹੀ ਆਸਮਾਨ ਤੋਂ ਇਜਾਜ਼ਤ ਮਿਲਦੀ ਹੈ। ਅੱਲਾਹ ਤਾਲਾ ਦਾ ਇਲਮ ਉਹ ਵੀ ਕਾਮਿਲ ਹੈ, ਹਰ ਸ਼ਾਇਦ ਹੀ ਉਹਨੂੰ ਮਾਲੂਮਾਤ, ਔਰ ਇਰਾਦਾ ਵੀ ਉਹਦਾ ਨਾਫਜ਼ ਹੈ, ਉਹਦੀ ਮਰਜ਼ੀ ਚੱਲਦੀ ਹੈ ਜਹਾਨਾਂ 'ਚ, ਉਹਦੀ ਮਰਜ਼ੀ ਦੇ ਖਿਲਾਫ਼ ਕੋਈ ਜ਼ਰਾ ਵੀ ਹਰਕਤ ਨਹੀਂ ਕਰ ਸਕਦਾ। ਖੁਦ ਮੌਲਾਨਾ ਮਿਰਜ਼ਾ ਖਾਂ ਬਰੇਲੀ ਮਰਹੂਮ ਲਿਖਦੇ ਵੀ ਸਾਰੇ ਨਬੀ ਵਰੀ ਚਾਹੁੰਦੇ ਇੱਕ ਜ਼ਰਾ ਇੱਥੋਂ ਦੂਸਰੀ ਜਗ੍ਹਾ ਹੋ ਜਾਏ, ਅਤੇ ਖੁਦਾ ਨਾ ਚਾਹੇ ਤਾਂ ਜ਼ਰਾ ਵੀ ਨਹੀਂ ਜਗ੍ਹਾ ਬਦਲ ਸਕੇ। ਅੱਲਾਹ ਤਾਲਾ ਦਾ ਕੰਟਰੋਲ ਹੈ ਆਪਣੀ ਪੂਰੀ ਦੁਨੀਆ 'ਤੇ, ਇਸ ਤੋਂ ਨੇਕੀ ਬਦੀ ਸਾਰੀ ਹਰ ਸ਼ਹਿਰ ਦੇ ਅੰਦਰ ਅੱਲਾਹ ਤਾਲਾ ਦੀ ਤੌਫੀਕ ਹੀ ਸ਼ਾਮਿਲ ਹਾਲ ਹੈ। ਇਹ ਜੁਮੇ ਲਈ ਤੁਸੀਂ ਆ ਗਏ ਜਿਹੜੀ ਉਹਦੀ ਮਿਹਰਬਾਨੀ ਵਾਲੇ ਨਾਇਬ ਸਾਹਿਬ ਤੁਹਾਨੂੰ ਲਾਇਆ, ਔਰ ਨਮਾਜ਼ ਦੇ ਆਗਾਜ਼ 'ਚ ਤੁਸੀਂ ਜਦੋਂ ਅੱਲਾਹ ਤਾਲਾ ਦੇ ਦਰਬਾਰ 'ਚ ਖੜ੍ਹੇ ਹੁੰਦੇ ਜੀ, ਅਤੇ ਪਹਿਲਾ ਕੰਮ ਉਹਦਾ ਰੱਬ ਦਾ ਘਰ ਤੁਹਾਡੇ ਸਾਹਮਣੇ ਆ, ਔਰ ਉਹਨੂੰ ਤੁਸੀਂ ਸਮਝਦੇ ਕਿ ਅੱਲਾਹ ਜੇ ਸਾਹਮਣੇ ਨਜ਼ਰ ਨਹੀਂ ਆਉਂਦਾ ਉਹਦਾ ਘਰ ਦੇ ਸਾਹਮਣੇ ਆ ਗਿਆ, ਉਹਨੂੰ ਗਵਾਹ ਬਣਾ ਕੇ ਹੱਥ ਉਠਾ ਕੇ ਚੋਰਾਂ ਨੂੰ ਨਹੀਂ ਹੱਥ ਉਠਾਉਂਦੇ ਤੇ, ਔਰ ਹੱਥ ਹੀ ਕਾਬੇ ਨੂੰ ਇਸ ਤਰ੍ਹਾਂ ਕਰਦੇ, ਐਨੂੰ ਜਿਹੜਾ ਕਰਦੇ ਬਿਲਕੁਲ ਹੱਥੇ ਨਹੀਂ ਆ ਕਾਬੇ ਨੂੰ ਆਉਣ, ਔਰ ਉਸ ਵਿੱਚ ਲਿਖਿਆ ਪੜੋ ਕਿ ਲਾ ਹੌਲਾ, ਇੱਧਰ ਪੜੋ ਵਲਾ ਕੁਵਤ ਇਲਾ ਬਿੱਲਾ, ਇਹ ਦੋਵੇਂ ਹੱਥ ਅੱਲਾ ਖਾਲੀ ਹੈ, ਨਾ ਸਾਡੇ ਕੋਲ ਕੋਈ ਹੌਲ ਹੈ, ਕੋਈ ਹਰਕਤ ਨਹੀਂ ਅਸੀਂ ਕਰ ਸਕਦੇ, ਵਲਾ ਕੁਵਾ ਸਾਡੇ 'ਚ ਕੋਈ ਜ਼ੋਰ ਔਰ ਤਾਕਤ ਹੀ ਨਹੀਂ, ਇਲਾ ਬਿੱਲਾ ਇਹ ਜੋ ਕੁਛ ਵੀ ਹੋਣਾ ਤੇਰੀ ਤੌਫੀਕ ਕਰੇ ਨਾਇਤ ਨਾ ਹੋਣਾ, ਯਾਨੀ ਦਰਬਾਰੇ ਖੁਦਾਵੰਦੀ ਇਜਾਜ਼ਤਨਾਮਾ ਹੀ ਹੈ ਵੀ ਦਰਵਾਜ਼ੇ 'ਤੇ ਖੜ੍ਹਾ ਹੋ ਕੇ ਮੰਨ ਵੀ ਮੇਰੇ ਕੋਲ ਕੁਛ ਵੀ ਨਹੀਂ ਹੈ, ਨਮਾਜ਼ ਵੀ ਮੈਂ ਪੜ੍ਹਨੀ ਹੈ, ਤੇਰੀ ਮਿਹਰਬਾਨੀ ਨਾ, ਔਰ ਤੇਰਾ ਹੀ ਫਜ਼ਲੋ ਕਰਮ ਹੋਣਾ, ਇਸ ਤੋਂ ਬਗੈਰ ਕੋਈ ਸ਼ਾਇਦ ਇਹ ਰਫਲ ਇਜ਼ੈਨ ਕੋਈ ਛੋਟਾ ਸਵਾਬ ਨਹੀਂ। ਹਜ਼ੂਰ ਨੇ ਅਗਰ ਫਰਮਾਇਆ ਨਾ ਬਸ ਜਦੋਂ ਹੱਥ ਉਠਾਉਂਦਾ ਬੰਦਾ 10 ਨੇਕੀਆਂ ਲਿਖੀਆਂ ਜਾਂਦਾ, 10 ਉਂਗਲਾਂ 10 ਅੱਲਾਹ ਤਾਲਾ ਨੇਕੀਆਂ ਲਿਖ, ਮਗਰ ਇਸ ਇਰਾਦੇ ਨਾ ਕਰੇ ਕਿ ਮੈਂ ਦਸਤਬਰਦਾਰ ਹਾਂ, ਅੱਲਾਹ ਮੈਂ ਹੱਥ ਉਠਾ ਤਿਆ, ਮੈਂ
میرا کوئی دعویٰ نہیں نہ میری کچھ ہے، میرا مال اولاد جائیداد سب تیرا فضل تیری عنایت ہے، ورنہ کچھ نہیں۔ تو فرمایا کہ یہ بھی اللہ تعالیٰ عظیم جڑا ہے انہیں حق پہنچتا کہ وہ ارادہ اس لیے جاری ہوں، اور وہ سننا اور ویکھنا سارا چیزاں جڑی سنیا جان والی نظر آنیا نے ان سے حاوی ہے، اور وہ ذات بتنظر ذات ان قبول محدود صاحب اللہ تعالیٰ کے اندر کوئی تبدیلی نہیں آتی، تغیر و تبدل تو پاک، یہ تبدیلی آنا مخلوق کی علامت ہے۔ میں بچہ سی جوان ہویا ہوں بڑھاپے میں جا رہا، کدی تندرست ہونا کدی بیمار ہونا، کدی اٹھ جا کدی بہنا، ساڈے ہر وقت کچھ نہ کوئی رد و بدل ہو رہا، کدی میں ہاتھ لا رہا کدی روک لیا۔ اللہ تعالیٰ کے اندر کوئی تبدیلی نہیں، کوئی رکاوٹ نہیں، کسی شہر کے اندر اللہ تعالیٰ کوئی نویں چیز نظر نہیں آتی، وہ ہمیشہ ایک حال سے انسان بدلتا ہوں تو خود نظر آتا جاتا، میں دکھی ہوں ادھر پھر کے آ گیا، جب ایک چراغ جل رہا اس طرح ایک دائرہ گھوم رہا، وہ شاید ادھر گھوم گھوم کے آتی ہے رخ نواں نظر آتا، شاید اسی حالت سے۔ اللہ تعالیٰ کے بارے اسی منیے نا کہ کوئی چیز وہ نوی پیدا ہوں تو اسے بھی سوال پیدا ہوں، اس نویں شاید تو پہلے وہ ناقص سی تو ہوں کامل ہوا، یا کامل سی تو نقصان چلا گیا۔ حرکت اور تغیر و تبدل جڑا ہے کمزوری کی علامت ہے، یا کوئی چیز ناقص ہوں یا کمال جا رہی ہے، یا کمال ہے تو نقصان جا رہی۔ اللہ اس تو پاک ہے، وہ اندر کوئی حوادث نہیں، کوئی نوی شہ نہیں، بالکل ازلی ابدر اپنے حال سے۔ وہ حض و کمین و انا قیدا سے تازمت ہو ساگر فی عین ایک گرلے شہ اللہ مال و نسبت من تعظیم تعالیٰ وسطہ کرتا نفسا کا افضل تعالی اقبال ہے تعالیٰ بکلیت بے امتسال عوام رہی و اجتناب ناہی ہے ور اتحاد ہی کل ما یحب و یرضیے۔ ہوں آتا جڑا تم دسیا سے بھائی جدوں اللہ تعالیٰ کا نام سنو کوئی بھی، اس وقت دو چیزاں جڑیاں وہ لازم ہیں، ایک تعلق کہ ہوں اللہ تعالیٰ نے تو پھر معاملہ کی کریں، جب یہ سمجھ آ گئی کہ عظیم ہے تیرا وہ رویہ کی ہونا چاہیے، دوجا تخلق کہ تینوں پھر کس طرح کا بننا چاہیے، وہ بارے فرما کہ تیرا حصہ انسان یہ ہوا بھی جو تو اللہ تعالیٰ کی ایڈی وڈی پچھان میں پہچان لیا، بھی وہ مرضی تو بغیر کچھ نہیں ہوں، ذرے ذرے نو جانتا اور وہ ساری کائنات پہ مالک حاوی ساگر فی این کلو شاید۔ ہوں تیری نظر سے اگر سچا تیرا ایمان ہے نہیں نا سچا، میں بھی جھوٹا، تھی بھی آخنا اللہ عظیم ہے، عظیم بڑے ساری نظر، کسی امریکہ عظیم ہے، کسی تھانے دار عظیم ہے، کسی لمبردار پنڈ کا عظیم ہے، جھوٹ بولتے ہیں کہ صرف عظیم خدا کی ذات ہے، اس طرح اسی کئی اگے چکتے ہیں، ہاتھ جوڑتے ہیں، منتا کرتے ہیں۔ فرماؤں جی تیرا ایمان ہو گیا کہ تیرا مالک اینی عظمت شان کا مالک ہے، تو تیری نظروں سے ہر شہ جڑی حقیر ہو جانی، تینوں کسی کی پرواہ نہیں ہونی، بھی وہ اِن اصلا تو دیکھو مومن جڑا اللہ نو مننا انہوں کی پرواہ ہوتی، اور تو اپنے نفس نو بھی سمجھنا کہ میں بھی اپنے آپ کوشش نہیں، میں بھی بڑا بنتا پھرا۔ قرآن مجید نے سورہ بنی اسرائیل کہ تو بڑا بنتا، اس طرح قدم اٹھاؤں اور زمین تے تمکنا چلنا، ان کا لن تخرے کر تب لگر جبالا، تو او متکبر آدمی تو پہاڑا نہ اچا ہو جائے گا یا زمین نو پھاڑ دے گا، شرم کر، تو ایک بوند ہے ناپاک پانی دی، بندہ بن کے رہا میرے سامنے آج سو کے۔ اس طرح آدھے جے واقعی تو اللہ دی عظمت نو سمجھ گیا تو ساریا شہاں تیری نظر حقیر ہو جانی، اور خود تیرا اپنا آپ بھی تیری نظر ذلیل ہو جانا، اور تو اللہ تعالیٰ دے سامنے ہر وینج نیم کے رہنا، وہ سارے حکمان تے عمل کرنا، جنہ شہاں تو روکتا تو رکنا، پھر یہ نہیں ہونی بلّہ آ کے نماز پڑھ تو نماز لی نہ اٹھے، یہ مطلب تو اللہ نو عظیم نہیں منیا، اپنے آپ بڑا منیا، اپنی مرضی کر لی، خدا دے حکم پیچھے سر دیتا، اللہ نے آخیا خیرات کر تو آخیا نہیں مال تے میرا، اس تو زبان نہ عظیم آنا انہوں اور بڑا آپ بننا، اگر تو واقعی عظیم منے گا تو سر تو پیروں تک وہ حکموں کی تعمیل کرے گا، اور وہ منع کیتیاں کاموں تو رکے گا، اور کوشش کرے گا کہ ہر وہ کام کراں جڑا انہوں پسند ہے اور جس وہ خوش ہوں۔ وہین دن پت کرب کا بھی تعلقن انت لازم تذکار دوام، جے اللہ تعالیٰ نہ تیرا رشتہ جڑ گیا تو ہر حال تو پھر عاجز بن کے رہے گا، اپنے آپ کو فقیر اور محتاج منے گا، تو قبر نہیں آؤ گا۔ و تخلق ان تتعظم من اللہ صاف زمینہ ورت قابل آسان، اور جڑا دوسرا مرلہ یہ تو اللہ نہ جب انہوں عظیم ویکھا تو آپ نہیں جانا، تو دے جی دوسرے پاسے تیرے چھوڑو کردار کیویں عظیم دا آوے، تو عظیم ادن بنے گا جدوں تو اپنے آپ کو کمینیاں کماں تو اور گناہ تو اچا کر لیں گا، اتنا بلند ہو جائے گا اللہ دی طرح کہ تیرے نیڑے گناہ نہ آن، عظیم دا اس دن تو حقدار ہوے گا کہ واقعی تو اپنے آپ کو یار کمینہ نہیں بنایا، بلند ہو گیا۔ اے تھوڑا جہا میں حوالہ پڑھیا، اسی طرح ہی سارے اسماء جڑے
قاضی ابو بکر ابن عربی رحمۃ اللہ علیہ نے، امام غزالی نے، سب بھی تشریح ادائی کی ہے بھی نا اصل کی ہے، بندے کو کی منگتے ہیں اور وہ حق کس طرح ادا ہونا، یہ تسبیحاں صرف کماؤنا اور منتر پڑھن کا نام نہیں سمجھو، زندگی نو سوارن لئی آئیڈیل ہے کہ اللہ نو اترا اپنے سامنے رکھ کے اپنی زندگی تبدیلی کر دا۔ باقی فرمایا یہ عظیم خدا دے ہوندیا پھر تو گھبراویں اور پریشان ہوئے، اللہ دا بندہ ہوئے میرے سامنے، کہ میں جس زمانے سکول پڑھتا سی اس وقت ایک کہانی پڑھتے سی راجا پرتاپ کا، یہ عظیم نو سمجھنی بڑی پیاری ہے، اکبر دا زمانہ سی، سارے راجے جڑے چوک گئے، کسی نے بیٹیاں دیتیاں کوئی سیاست دے طور تے، ورنہ ہندو مسلمانوں دیں دے اور پھر رانے، مگر دیتیاں اکبر نے انہوں کافر کیتا، مسلمانوں دی بنی بنائی سلطنت جڑی قابو کر لی، رانا پرتاپ پڑیا تو اکبر نے انہوں پیغام بھیجا، تو رانا اکبر جڑا سی پرتاپ انہیں اپنا ایلچی بھیجا اکبر دے دربار جا، اکبر نے سوچ کے میں رانا پرتاپ دا ایلچی جڑا نا یہ سیر نے میں جائے نہ میرے اگے تو میں اپنے دل میں تسلی دے دوں گا، میں رانا پرتاپ ہی چک گیا، چکنا انہیں کوئی نہیں، مر جانا اس رانے نے مننا کوئی نہیں مینوں، مگر چلو وہ ایلچی آؤں وہ نمائندہ ہی نہ، یہ ایویں سیرے کا ہو گیا نا، تو میں اپنے من سے خوش ہو جاؤں گا بھی چلو رانا پرتاپ ہی میرے سامنے چک گیا۔ یہ لیے انہیں ایک دروازہ بنایا چھوٹا کہ اتوں کی ایلچی داخل ہوئے، جو جسے اندر آؤ گا تو اس طرح کا سر چکو گا، تو سر سے پگڑی رانا پرتاپ جی دیتی ہے، میں کہوں گا یار پگ تو رانا پرتاپ بھی سی نا، جب ایلچی چکیا تو پگ بھی نہ چکی، بس اینا ہی کافی، مگر ایلچی بڑا سیاح نکلیا جڑا سانو قرآن نے آخیا عظیم دے بندے دے کہ عظیم کی بجائے زلیل ہوندے پھرتے، ساری دنیا کے سامنے رسوا ہوندے، عظیم نو منن والے نو عظیم بننا چاہیے، اپنی شان کا لحاظ کرو۔ ایلچی جس آیا انہیں سمجھ لیا بھی یہ چال صرف اکبر نے اس تو چلی ہے، میری کوئی گل نہیں سی، میں پاویں سجدے کرا یار پگڑی رانا پرتاپ جی یہ میں جی اگے چکاتی تو میں اپنے آقا نو نہ ذلیل کر، انہیں پیر پہلاں واڑے تو سر جڑا سی پیچھے رکھیا، یہ گل کوئی نہ بنی، اے مثال سمجھو جی اس بزرگوں نے لکھا بھی جی عظیم نہ تعلق ہے تو عظیم بنو، بندہ ہے حق پیش ہے مولا لاستے، ہاں ایک پاسے تو اللہ نہ رشتہ یہ ہوئے بھی جدو عظیم ہے تو وہ ایک حقیر بننا، یہ تو تکبر نو ختم کر، وہ سامنے نہیں بڑا بننا، بندہ ہے حق پیش ہے مولا لاستے، جدو اللہ کا معاملہ ہوں یہ آتا اللہ توبہ تو ہی تو میں کتنے، اس تو بلے شاہ رحمت اللہ یہ نیک لوگ جو میں نہیں تو ہی سجنا، تو کئی بےوقوف سمجھتے وہ آدھے اسی اللہ بے وہ بےچارے کہ اسی کتنے ہاں جڑا کہیے بھی اسی ہے تو ہی تو تیرا ہی مرتبہ تیری جان، وہ اللہ کے سامنے اپنا مٹا دے، اور یہ بڑی پیاری حکایت لکھی شیخ سعدی رحمت اللہ نے بوستان فرماؤں دے، بس ہے جیتا باسی کدھر باغ اور آگ، تو بہت باری ویکیا ہونا بھی باغاں دے اندر اور سمجھو چراغاں دے اندر بتابد مشب کرم کے چون شر چراغ، ایک کیڑا ہے جڑا چراغ کی طرح رات نو روشن ہوتا، جن جگنو اسی آنے اے عظیم سمجھونا ہے کہ جی عظیم ہے پھر وہ سامنے اصل میں کہن جوگے نہیں، بندیاں دے مقابلے میں ہیگی ہے، اتنے اسی گریے تو خدا کی پگ نو لاج لائیے، تو رب اگے آکڑیے تو پھر وہی توہین کی، وہ سامنے آکر کا کوئی حق نہیں، پوچھا انہوں یکے گفتگو کیا کرم کے شب فروز، کسی آخیا وہ کیڑیا تو رات نو چمکنا تو باشد کے بیروں نے آئی بروز، تینوں کی ہو جاتا کہ تو دنے نہیں نظر آؤں گا، تو سادی فرماؤں ویخ کہ اس مٹی چو پیدا ہوا کیڑے نے کیسا عمدہ جواب دے، انسانوں کی اکھان کھول پی بھائی جدو نظر اللہ جاوے وہ عظیم ہے وہ سامنے کچھ نہ بنے، کہنے لگا میں دن رات اتے ہی ہوں کتنے بھی نہیں جانا مگر سورج کے سامنے نظر نہیں آؤں گا، ورنہ میں اس طرح چراغ چمکا سورج کے سامنے میری کے پیش کی جاوے، اس تو نظم لکھنے پھر پاؤں دے کہ جنی مخلوق ہم ہر چ ہستن اداں کم کرن کہ با ہستی یش نام ہستی برند، اے اللہ نہ رابطہ ہے کہ جب اللہ دی گل آوے عظیم دی فرماؤں دے جتنے ہے گئے اقرار کیتا بھی ہے گئے نبی ولی سب ہم ہر چ ہستن اداں کم کرن، سب کچھ ہندیاں بھی انہاں دی حیثیت نہیں کہ با ہستی یش نام ہستی برند، وہ دے سامنے کہن کہ اسی ہے گئے اتنے ہی کہنا پہنتا کہ تو ہی ہاں کوئی شاید، اللہ دے رسول علیہ السلام رکوع اور سجدہ جڑیاں دعاواں کردے ساڈا دن نکے ہوندے کہ نماز یاد کر لی اتوں گاہ نہیں ترنا، ورنہ اللہ دے رسول کئی موقع تے
சுப்பூன் குத்துசன் ரப்பல் மலாய் கத்துவர் அவர் கவி சுபானா ஜெல் ஜபரூத்தே வல் மல கூத்தே வல் கிபரையாய் வல் அதுமா அனுப் கோடம் கேசே பியாரே கி பா கே ஓ ஜரா ஜபரூத் தா மாலிக் ஜபரூத் கி ஜபர் சோ நிக்கல ஜபர் கல்பா ஜதி ஹுகூமத் ஓதா கண்ட்ரோல் ஆ கோய் ஷா ஓதே காபூ தோ பார் நீ சாரா ஜஹான் ஓதி முட்டி கி ஜரா பராபர் வி கோய் நீ ஹெல் சக்தா ஜத் தக் குனா தே ஜபரூத் கல்பே தா மாலிக் குதா ஜரா பாக் ول ملکوت ملکوت ملک چوا کہ بادشاہی اور حکومت بھی ہوتی ہے یہ نہیں غاصبانہ قبضہ کیتا ہے ہی راج اس اپنا ملک ہے ول کبریائے نبی علیہ الصلوۃ والسلام نے ایک موقع سے مثال دیتی ہن تے شلوار قمیض تسی پہننی مینوں برام طور تے دیہاتی زندگی ہوندا تھلے ایک تہ بند ہوندا سی عرباں چ وی ہزار اُتے ایک چادر ہونی او ہزار رضا تے نبی علیہ السلام نے فرمایا اللہ کہندا ال کبریا اور رضائی کہ میری چادر جڑی میں پہنی ہے وہ کبریا ہے ول عظمت و ازاری اور یہ عظمت جڑی نا عظیم ہونا یہ میرا تہ بند ہے جن نے انہوں چھیننے کی کوشش کیتی کہ میں نہیں بڑا میں جہنم سونس ہوں گا قرآن پاک سورہ انبیاء پڑھو فرشتیاں نے کیا کہ لوگ انہوں خدا بنا پھرتے وہ ٹھیک ہے میرے مذہب بندے میں کل میں این راہ انہوں نے ایک بھی سوچے نا کہ ساڈا بھی خدائی دخل ہے میں جہنم ٹھوس گیا نہ جبریل روے نہ مکر خدائی میری تسی بڑے بنتے پھر اس تو فرمایا کبریا یہ ذات کا بڑے ہونا عظمت صفات کا بڑے ہونا وہ شانہ بھی اچیاں اور وہی ذات بھی سمجھو اتروں پڑے سبحان ذل جبروت ول ملکوت ول کبریا ول اس تو رسول کریم علیہ السلام جڑیاں دعاواں سکھائیاں دو چار نمونے دے طور پڑھ دیے فرمایا عظیم من کے پھر پریشان ہوندے کیوں فکر مند ہوندے جی آ نہیں ہونا تو آ نہیں ہونا جس خدا نو منتے جی کہڑی چیز وہ قابو تو باہر اے صحیح بخاری کتاب الدعوات ارے دے باب الدعاء عند الکر کہ جدوں بندہ پریشان ہو جائے انہوں کوئی غم کے ارلان تو اسے دعاواں دیں گیارہواں جوز ہے فتح الباری دا اور حدیث نمبر بخاری شریف دی 6346 این ابن عباس اننا رسول اللہ صلی اللہ علیہ وسلم کہانا یقول عند الکر اے دلوں کیا کرو ایویں لفظ نہیں پڑھنے اندروں کو ہے کہ واقعی اسی طرح فرمایا رسول کریم علیہ السلام جدوں پریشانی ہندی اسے کڑمے دے روندے لا الہ الا اللہ العظیم الحلیم اس خدا تو سوا کوئی مشکل کشا نہیں جی کوئی حاجت نہیں پوری کرتا جڑا عظیم ہے نہ وہ شانہ نو تسی سمجھ سکتے جی تے حلیم اور اگر ایتھے مجرماں نو مہلت ملی ہے تسی ویندے بڑے بڑے برے ہیں یار اللہ فردا نہیں وہ حلیم ہون دا تقاضا وہ دا حوصلہ ہے وہ آندا جلدی فردا جان تے امتحان کدا ہونا موقع دیا سٹیج تے جو کردار کوئی دکھاونا چاہندا کوئی نیکی دی نمائش کر لے کوئی بدی دی کر لے نتیجہ آخر تے اناؤنس کروں گا حلیم لا الہ الا اللہ رب العرش العظیم کوئی مشکل کشا نہیں اس خدا تو سوا جڑا بہت بڑی سلطنت دا مالک ہے لا الہ الا اللہ رب السماوات و رب الارض و رب العرش الکریم وہی آسماناں دا مالک ہے زمیناں دا اور بڑے بلند مرتبہ تخت دا مالک ہے پھر شرح ابن حجر رحمۃ اللہ علیہ فرماؤں دے اسی طرح ایک عالم دین جڑا سی انہوں جیل چ بند کرتا گیا وہ خلاف لوگوں نے چوریاں کیتیاں قابو کر لیا وہ ہونا کا شیخ یوکار لوگ بکر بن علی علیہ مدار ہوتی ہے لوگ سارے اس کو فتوی پوچھتے بہت بڑا عالم سی فسویا بھی اندر سلطان فسو جانا چگل خور لوگوں نے وقت دے حاکم کو دے خلاف غلط گلاں کیتیاں نظر بند ہو گیا تو فرایت النبی صلی اللہ علیہ وسلم فی المنام و جبریل علی یمین ہی ہر رک شفت ہے بے تصویر لا یفت ہے تو محدث جنہاں نے واقعہ لے فرمو دے خواب میں نبی علیہ السلام نے ویکھیا تے سجے پاسے جبریل علیہ السلام حضور دے کھڑے سی تے جبریل اپنے ہونٹ ہلائی جاندے سی تسبیح پڑھی جاندے سی اور وہ رک دے نہیں سی فکار علی نبی صلی اللہ علیہ وسلم تو خواب چ حضور نے اس عالم نے آکھیا کل ابی بکر بن علی یدو بدعا الکرب اللہ ذی فی صحیح البخاری حتی یفرج اللہ عنہ جا جیل چنوں مل تو انہوں ابو بکر نو آکھیں کہ جڑا صحیح بخاری پریشانی دعا میں سکھاتی ہے انہوں پڑھے اللہ تعالیٰ وہ مصیبت جڑی دور کرو کالا فسبحت فاخبرت فدا بھی میں گیا اور ساری اطلاع دیتی فلم یکن اللہ قلیل حتی اخرج ایویں تھوڑا ہی وقت گزریا تو جیل تو انہوں رہائی مل گئی یہ لیے حضرت یوسف علیہ السلام کی ایک دعا بھی کیونکہ میں تو حضرت ہے تو اللہ دے محتاج نہ عظمت ہو دی وہ حق رکھتا کہ میں ہے گا سربری زیبا فقط ذات بے ہمتا کو ہے حکمراں ہے ایک کوئی باقی بتانے عادل
سارے پتلیاں نچاڑیا تندرست رکھے بیمار کرے ہنے موت دے دے یا زندگی دے دے سب وہ واسطے. تو یوسف علیہ السلام بنا دن قید ہو گیا تو جبریل علیہ السلام آئے انہوں نے آخیا یوسف اے نماز تو بعد تو کیا کر جدوں فرض نماز پڑھے اس تو بعد دعا کر اللہ مد علی فرجا مخرجا مرزکنی من حیث لا احتسب مینو اللہ تعالیٰ جس مصیبت میں پھنسیا اتوں نکلن کا کوئی رستہ دے اور رزق دے اتوں جتھے میرا وہم گمان ہی نہیں. پڑھنا شروع کیا تمہارے سامنے جیل چ رہائی ملی رزق اتوں تک کہ حکومت ہی ساری قبضے چ آ گئی. یہ بھی اللہ پاک عظیم اگر مننے بڑے کسی کی فکر نہ کرو نہ کسی کا اصلہ کچھ بگاڑ سکتا ہرنا تو اسی اپنے آپ ہی ہر دن آدھے ہو ساڈا ایمان کمزور ہو گیا تو اسی ہارے آ رہے ورنا مومن لی اللہ تعالیٰ آتا یہ تو دسنا یار جی وہ لاش سمندر بھی تھی بہاتی ہے یا اتنے گھوڑے دوڑا تو تھوڑا خیال ہے وہ زہریلا رسوا ہو گیا. اگر وہ اللہ منتا سی تو دونوں حالتوں جو ہر وہ چنگی چنگی وہ زندہ رہے یا مرے یہ تو دسنا جانو نیکیاں نیکیاں ہو. اگے پھر لکھ دیا کہ ماں بھی میرے دنیا لکھ دی قطب الولید بن عبد الملک الا عثمان بن حیان انظر الحسن ابن حسن فضل تو میا جلدا. اے مسلمانوں کی حکومت پہلی صدی تو کمبخت ادو تو بگڑے تو سارے پلے پی جان نہیں چھٹتے اسی بتھیرا نے بہو جہ کرپٹ چلے جان مگر کیتیاں پوسنے شروع چ بےمانی کی اللہ کے رسول کے بچے نے چاہا بھی رستہ روکیا جائے مگر وہ اپنے بھنوں اور بچوں کو لے کے گیا مسلمانوں ساتھ نہ دیتا وہ نتیجے پھر وہ شہید ہو گیا اور اسی ہونا ہے یہ سارا دن جو آیا برے تو برا آیا اور پوسنا اس وقت اگر لوگ اٹھ کر آتے تو شاید اسے وقت بند اگے بدھ جانا. تو پہلی صدی کا واقعہ کہ ولید بن عبد الملک خلیفہ سی تو انہیں مدینے کے گورنر نے لکھ دیتا کہ حضرت حسن کا جڑا بیٹا نا حسن جنہوں حسن مسنا کہنے انہوں بلا سو کوڑا مار انہوں واؤ کے فورن ناس اور لوگوں کے سامنے انہوں دلیل اور رسوا کر کالا فباس علیہ فجیہ بھی فقام علیہ علی ابن حسین بھیج کے سپاہی انہوں بلا لیا تو امام دین العابدین نال گیا فکارا ابن عام کرلم بکلمات الفرج فرج اللہ عنہ کا انہیں آخیا چاچے دیا پترا جڑے کلمات فرض دسے سی نا حضور نے کہ پریشانیاں رقم وہ پڑھتا رہے تیرا کچھ بھی نہیں بگاڑ سکیں گے. کالا فبا سا فضا کر حدیث علی بلف ثانی اے جڑا میں رسول کریم دی دعا صحیح بخاری چ پڑھی لا الہ الا اللہ العظیم الحلیم لا الہ الا اللہ رب العرش الکریم لا الہ الا اللہ رب السماوات و رب الارض و رب العرش الکریم پہلے رب العرش العظیم پڑھیا فقال فرافا علیہ عثمان راس فقال را وجہ رجن کوزے بلے اور گورنر نے منہ اٹھایا چہرہ اٹھا کے آخیا انہیں نہیں یار بندہ جڑا تھا چہرہ دستا کہ خلاف جہاں رپورٹاں جھوٹیاں یہ نہیں بندہ ہو جائے مجرم نظر آؤں گا جنہیں بھی یہ پھسایا نہ جھوٹے دعا کی برکت کہ سو کوڑے کا حکم سی رسوا کرن کا مگر پڑھیا گورنر نے آ منہ اٹھا کے ویک کے آ کے دسو اے بندہ اس طرح کا مجرم نظر آؤں گا جتنا تھی دس رہے را وجہ رجل وزے بال میں ویکھنا کہ نورانی چہرہ ہی دستا کہ وہ خلاف جنیاں گلیں جھوٹیاں خلو سبیلا چھڈو یہ رستہ فساد تو بلا امیر المومنین بزر ہی فاطلا کا میں آپ خلیفے نو لکھ دوں گا کہ جی آ گل ہے اصل چیز کہ نہیں تو رہا ہو گئے. بعد پھر واقعہ لکھا امام محمد نے بھی لکھا کہ انہوں نے حوالے نا کہ حضرت عبداللہ بن جعفر حضرت علی کے بھتیجے سی داماد بھی سی ظلم دی حد ہے کہ حجاج ظالم نے ذلیل کرنی اور کیا کہ میں شادی صرف اس تو کر رہا کہ ابو طالب دی اولاد ذلیل ہوئے انہوں نے دنیا میں رسوا کرنا چاہنا حضرت عبداللہ بن جعفر نے مجبور کر دیتا کہ اپنی بیٹی میں دے حالانکہ وہ نہیں سی دینا چاہتے ایک ظالم ہے دوجا میں رسول اللہ دے خاندان دا بھی میرا کوئی ہے سٹیٹس مگر رشتہ کر لیا کار لائن نظر بکیامر فستک بلی بن پکولی ابے نے پھر آخیا پتر میرے وسوں کا لنگ ہی حکومت ظالم ہے مگر میں کچھ نہیں ہوں کر سکتا رشتہ مجبوری نے کر لیا تو یہ دعا جڑی نا لا الہ الا اللہ الحلیم الکریم سبحان اللہ رب العرش العظیم الحمد للہ رب العالمین فرماؤں دے جو جب ادھر بھیجا تو انہوں نے دعا کی تھی وہ کیا کہ اللہ دی قسم میں تیرے جدو پیغام بھیجا سی دیر آدھا قتل دا سی مگر اج تو مینوں اس تو ہی زیادہ پیارا ہے پیارا سارا ہے اور نیت ہی بدل گئی اور ادھروں حاکم وقت نے لکھ دیتا بھائی جو مرضی ہوئے تو یہ ضرورت کی تھی وہ بھی میرا خاندان ہی ہے ابو طالب دی اولاد اسی بنو میاں کو دو دادیو ایک ہیں تو این ضرورت کی تھی حجاج کہ میری ایک بھتیجی نے فوراً طلاق دے اور اللہ دی قدرت نہ بچی جو اس دعا پڑھنا وہ قریب ہی نہیں آ سکیا
ਤਲਾਕ ਵੀ ਹੋ ਗਈ ਜਿਸ ਦੀ ਬਚ ਗਈ। ਇਹ ਨਮੂਨੇ ਦੇ ਤੌਰ 147 ਸਫ਼ੇ ਤੋਂ ਤੁਹਾਡੇ ਸਾਹਮਣੇ ਕੁਛ ਦੁਆਵਾਂ ਪੜ੍ਹਤੀਆਂ, ਯਾਨੀ ਅੱਲਾਹ ਤਾਲਾ ਨੂੰ ਅਜ਼ੀਮ ਮੰਨੀਏ ਅਤੇ ਫਿਰ ਬੰਦਾ ਹੈ ਹੱਕ ਪੇਸ਼ ਹੈ ਮੌਲਾ ਨਾਸੇ ਹੈਂ, ਰੱਬ ਵੱਲ ਨਜ਼ਰ ਜਾਂਦੀ ਹੈ ਤਾਂ ਆਉਂਦਾ ਕੁਛ ਨਹੀਂ ਮੈਂ ਤੇਰੇ ਸਾਹਮਣੇ ਮੇਰੀ ਕੀ ਹੈਸੀਅਤ ਹੈ, ਮਗਰ ਪੇਸ਼ ਹੈ ਬਾਤ ਤਲਾਸ ਬੰਦਾ ਅੰਬਰਦਾਸ ਤੇ ਇੱਦਾਂ ਦਾ ਮਖਲੂਕ ਅੱਗੇ ਨਹੀਂ ਬਣਦਾ। ਜਦੋਂ ਮਖਲੂਕ ਦੀ ਵਾਰੀ ਆਉਂਦੀ ਤਾਂ ਉਦੋਂ ਆਉਂਦਾ ਉਹਦੇ ਅੱਗੇ ਮੈਂ ਲਾ ਸੀ ਤੇਰੇ ਅੱਗੇ ਨਾਮ ਹੈ, ਲਾ ਅਰਬੀ ਚੱਕ ਮੈਂ ਕੁਛ ਨਹੀਂ ਨਾਮ ਹਾਂ ਮੈਨੂੰ ਚੁਕਵਾ ਸਕਦਾ ਮੈਂ ਖੁਦਾ ਦੇ ਅੱਗੇ ਸਿਰ ਚੁਕਾਉਣਾ ਤੇਰੇ ਅੱਗੇ ਸਿਰ ਚੁਕਾਵਾਂ ਨਹੀਂ। ਇਸ ਤੋਂ ਅੱਲਾਹ ਤਾਲਾ ਤੌਫੀਕ ਦੇ ਅਤੇ ਅੱਲਾਹ ਤਾਲਾ ਦੇ ਨਾਮ ਜਿਹੜਾ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇਹਨਾਂ ਦਾ ਸਹੀ ਇਲਮ ਉਰਦੂ ਜ਼ਬਾਨ 'ਚ ਤੁਸੀਂ ਕੋਸ਼ਿਸ਼ ਕਰਿਓ ਸ਼ਰੋ ਅਸਮਾਇਲ ਲਾਲ ਹੁਸਨਾ ਮਿਲ ਜੂਗੀ। ਕਾਜ਼ੀ ਸੁਲੇਮਾਨ ਮਨਸੂਰ ਵੀ ਰਹਿਮਤੁੱਲਾਹ ਅਲੈਹ ਨੇ ਉਰਦੂ ਜ਼ਬਾਨ 'ਚ ਵੀ ਇਹਨਾਂ ਦੇ ਮਾਂ ਨੇ ਇਹਨਾਂ ਦਾ ਸਾਡੇ ਨਾਲ ਜੋ ਤਾਲੁਕ ਆ ਉਹ ਵੀ ਪਿਆਰੀ ਕਿਤਾਬ ਹੈ। ਅਗਰ ਅਰਬੀ 'ਚ ਨਹੀਂ ਤਾਂ ਅਸਮਾਉਲਾਲ ਹੁਸਨਾ ਹਾਸਲ ਕਰਕੇ ਪੜ੍ਹੋ ਤਾਂ ਕਿ ਅੱਲਾਹ ਤਾਲਾ ਨਾਲ ਸਹੀ ਰਿਸ਼ਤਾ ਜਿਹੜਾ ਇੱਕ ਇਨਸਾਨ ਦਾ ਹੋਣਾ ਚਾਹੀਦਾ ਅਤੇ ਉਹਦੇ ਨਾਲ ਕਿਸ ਤਰ੍ਹਾਂ ਅਸੀਂ ਆਪਣਾ ਮਾਮਲਾ ਕਰੀਏ ਮਖਲੂਕ 'ਚ ਇਸ ਨਾਂ ਦੇ ਕੀ ਸਾਡੇ ਲਈ ਤਕਾਜ਼ੇ ਆ। ਵਾਖਿਰ ਉਦਾਵਾਨ ਅਲਹਮਦੁਲਿਲਾਹ ਰੱਬਿਲ ਆਲਮੀਨ ਸੱਲੱਲਾਹੁ ਤਾਲਾ ਖੈਰ ਖਲਕੀ ਸੈਯਦਨਾ ਮੌਲਾਨਾ ਮੁਹੰਮਦ ਅਲੈਹਿ ਸਾਹਬਤ ਮੇਂ ਬਿਸਮਿਲ੍ਲਾ। الحمدللہ رب العالمین والصلاة والسلام علی رسوله الکریم سیدنا و نبینا محمد و آلہ و صحبہ اجمعین، اما بعد، اعلان تک بچی دا کرنا مگر اس تو پہلا اعلان جڑا ہے وی تواڈے تک پہنچانا ضروری، انشاءاللہ اس 17 تاریخ جڑی آ رہی ہے منگل دا دن زری یونیورسٹی چ خطاب ہے میرا ਔਰ ਸਵਾਲ ਜਵਾਬ ਦੀ ਨਸ਼ਸਤ ਹੋਣੀ ਓਲਡ ਸੈਨੇਟ ਹਾਲ 10 ਵਜੇ ਉਹ ਲੈ ਜਾਣਗੇ ਮੈਨੂੰ ਔਰ 10:30 ਇਨਸ਼ਾਅੱਲਾ ਸ਼ੁਰੂ ਹੋ ਜਾਣਾ 17 ਤਾਰੀਖ ਔਰ ਮੰਗਲ ਦਾ ਦਿਨ ਦਰੀ ਯੂਨੀਵਰਸਿਟੀ ਬੇਵਾ ਕਈ ਮਹੀਨਿਆਂ ਤੋਂ ਵਿਚਾਰੀ ਆ ਰਹੀ ਹੈ ਕੱਲ੍ਹ ਵੀ ਯਾਦ ਕਰਾ ਕੇ ਗਈ ਮੇਰਾ ਵਕਤ ਕਦੋਂ ਤੋਂ ਟਲਦਾ ਆਉਂਦਾ 6 ਮਹੀਨਿਆਂ ਦਾ ਕਿਰਾਇਆ ਦੇਣਾ ਬੱਚਿਆਂ ਦੀ ਫੀਸ ਪੱਲੇ ਕੋਈ ਨਹੀਂ ਖਾਉਣ ਸਿਰ 'ਤੇ ਕੋਈ ਨਹੀਂ ਅੱਲਾਹ ਤਾਲਾ ਤੌਫੀਕ ਦੇ ਅਤੇ ਉਸ ਆਪਣੀ ਭੈਣ ਦੀ ਮਦਦ ਕਰੋ ਅੱਲਾਹ ਹਾਜ਼ਰ ਦੇ ਬਰਕਤ ਦੇ ਐਲਾਨਾ ਵੇਖਿਆ ਵੀ ਕਰ ਕੀ ਕਰ ਨਹੀਂ ਪੜ੍ਹ ਲਾ ਨਹੀਂ ਉਹਦਾ ਧਿਆਨ ਨਹੀਂ ਕੋਈ ਕਬੂਲ ਫਰਮਾਇਆ ਅੱਲਾਹ ਤਾਲਾ ਸਾਰੇ ਮਿਲ ਜੁਲ ਕੇ ਮਦਦ ਕਰ ਦਿਓ 25,000 ਵਿਚਾਰੀ ਦੇ ਸਿਰ ਹੋ ਗਿਆ ਅੱਲਾਹ ਤਾਲਾ ਇਹ ਕਰਜ਼ਾ ਉਹਦਾ ਉਤਾਰ ਦੇ ਇਨਸ਼ਾਅੱਲਾ ਤੁਹਾਡੀ ਆਪਣੀ ਭੈਣ ਆ ਨੇਕੀ ਕਰੋ ਸਾਰੇ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਲਓ ਅੱਲਾਹ ਅਦਰ ਦੇ ਬਰਕਤ ਦੇ ਮਾਂ ਮਈ ਦਾ ਮਾਂ ਨਾ ਮੈਂ ਫਤਵੀ ਕਾਰੀ ਫਕੀਰਲਾ ਸਾਹਿਬ ਕੋ ਆ ਗਿਆ ਬੱਚੀਆਂ ਵਾਸਤੇ ਬਿਹਤਰੀਨ ਰਸਾਲਾ ਲੈ ਕੇ ਜਾਓ ਤੋਹਫਾ ਘਰ ਨੂੰ ਲੈ ਜਾਇਆ ਕਰੋ ਬੱਚੀਆਂ ਹੀ ਲਿਖਦੀਆਂ ਔਰ ਬੱਚੀਆਂ ਦੀ ਦੀਨ ਮਾਦਰਾਂ ਦਾ ਉਸਵਾ ਹੈ ਕਾਮਿਲ ਬਤੂਰ ਮਾਵਾਂ ਜਿਹੜੀ ਹੈ ਕੋਈ ਛੋਟੀ ਗੱਲ ਨਹੀਂ ਮਾਵਾਂ ਸਾਡੀਆਂ ਠੀਕ ਰਹਿਣ ਧੀਆਂ ਅਤੇ ਫਿਰ ਦੀਨ ਜਿਹੜਾ ਬੱਚਿਆ ਰਹਿਣਾ ਵਰਨਾ ਇਹ ਆਖਰੀ ਸਮਝੋ ਸਰਾ ਇਹ ਵੀ ਹਾਰ ਗਿਆ ਨਾ ਮਾਦ ਅਤੇ ਕੰਮ ਖਰਾਬ ਹੀ ਹੋ ਹਰ ਤੇ ਗਏ ਬੇਪਰਦਗੀ ਬੇਹਜਾਈ ਆ ਗਈ ਮਗਰ ਜਿੱਥੋਂ ਤੱਕ ਹੋ ਸਕਦਾ ਆਪਣੀ ਕੋਸ਼ਿਸ਼ ਕਰੋ ਬੱਚੀਆਂ ਨੂੰ ਦੀਨ ਵੱਲ ਲਿਆਉਣ ਲਈ ਇਹੋ ਜਿਹੇ ਕਿਤਾਬਾਂ ਰਸਾਲੇ ਲਿਜਾ ਕੇ ਉਹਨਾਂ ਦੇ ਹਵਾਲੇ ਕਰਿਆ ਕਰੋ ਸ਼ਾਇਦ ਅੱਲਾਹ ਤਾਲਾ ਉਹਨਾਂ ਨੂੰ ਕਿਸੇ ਸਿੱਧੇ ਰਸਤੇ 'ਤੇ ਲੈ ਅੱਲਾ ਮੁਸੱਲੇ ਅਲਾ ਮੁਹੰਮਦ ਅਨ ਨਬੀ ਰੁਮੀ ਵਜ਼ਵਾ ਦੇ ਉਮ ਹਾਥਲ ਮੋਮੀਨ ਵ ਜ਼ੁਰੀਅਤ ਹੀ ਵਾਹਲ ਬੈਤ ਹੀ ਕਮਾ ਸੱਲੈ ਤਾਲਾ ਅਲ ਇਬਰਾਹੀਮ ਨਕਾ ਹਮੀਦ ਮਜੀਦ ਅੱਲਾਹੁਮਸਲਾਮ ਵਲ ਮੁਸਲਮੀਨ ਵਖਜ਼ੁਲ ਕਫਰਤ ਵਲ ਮੁਸ਼ਰਕੀਨ ਅੱਲਾਹੁਮਗਫਿਰ ਲਿਲ ਮੋਮਿਨੀਨ ਵਲ ਮੋਮਿਨਾਤ ਵਲ ਮੁਸਲਮੀਨ ਵਲ ਮੁਸਲਮਾਤ ਅਲ ਅਹਯਾ ਮਿਨ ਵਲ ਅਵਾਦ ਇਬਾਦ ਅੱਲਾਹ ਗੁੰਮ ਹੋ ਗਿਆ ਨਹੀਂ ਰਿਹਾ ਨਿਕਲਦਾ ਨਹੀਂ ਕਰੋ ਚੱਲ ਰਹਿਣ ਫਿਰ ਇਨਸ਼ਾਅੱਲਾ ਅੱਲਾਹ ਮਰਜ਼ੁਕਨਾ ਤਈਬ ਮੁਸਤਾ ਮਿਲਣਾ ਸਾਲਿਆ ਅੱਲਾਹੁਮ ਇਨਨਾ ਕਾਫੂਨ ਤੁਹਿੱਬੁਲ ਅਫਵਾ ਫਾਫਨਾ ਰੱਬਨਾ ਫਰਗ ਅਲੈਨਾ ਸਬਰਨ ਵਸਬਿਤ ਅਕਦਾਮਨਾ ਵਨਸੁਰਨਾ ਅਲ ਕਾਫਰੀਨ ਇਬਾਦ ਅੱਲਾਹ ਇਨ ਅੱਲਾਹ ਯਅਮਰੁ ਬਿਲ ਅਦਲ ਵਲ ਇਹਸਾਨ ਵਈ ਇਤਾਇ ਜ਼ਿਲ ਕੁਰਬਾ ਵਾਹਿਆ ਨਿਲ ਫਹਸ਼ਾਏ ਵਲ ਮੁਨ ਕਰ ਵਲ ਬਗੀਏ ਯਾਇਜ਼ੁਕੁਮ ਲਅੱਲਕੁਮ ਤਜ਼ੱਕਰੂਨ ਬੱਚੀ ਦਾ ਪੂਰਾ ਕਰ ਦਿਓ 25,000 ਜਿਹੜਾ ਇਨਸ਼ਾਅੱਲਾ